सत श्री अकाल, नमस्कार, आदाब दर्शकों, मैं थोड़ा गुरलाल फिर हाजिर प्रोग्राम ओपन प्लेटफॉर्म लैके। दर्शकों, मैं थोड़े रूबरू हूँ ट्यूजडे, वैनसडे, थर्सडे शाम 9 बजे पैसिफिक टाइम कैलिफोर्निया स्टूडियो तो। दर्शकों, कल आप शो किया मानयोग योगेंद्र यादव जी ने, तो बहुत चंगी इनफॉर्मेशन निकल के आई सी उन्हों को, तो कई खदशे ने मैनू बड़े मैसेज से सोशल मीडिया से कमेंट्स भी आए। बिल्कुल उन्होंने योगेंद्र यादव जी को आप फिर लैके आवेंगे, तुम आपके क्वेश्चन जरूर सानू भेजते रहो, चाहे info@justbroadcasting.com या फिर होर सोशल मीडिया के राही जिदा भी तुम भेजने हैं। दर्शको, अपने को एक दो पॉजिटिव, देखो मेरे को बहुत ज़्यादा स्टोरिया बड़े कमेंट्स आए कि तुम करोना वायरस की एड्डी वड्डी महामारी फैली हुई है तो तुम कोई गल नहीं करते। बहुत सारी जी हैगी है, बहुत सारिया चीज़ा नैगेटिविटी जी, नैगेटिव गल् जा रही ने बार, ओनू ठल पाने लिए असी गल सिर्फ तो सिर्फ एक चंकी गल करा। चंकी गल होगी कि असी तुम दसते हैं कि उत्तर प्रदेश के जौनपुर के एक बार इंसानियत शर्मसार हुई, फिर उस तो बाद पुलिस को पता लग्या। पहली बार गल इदा हुई कि पुलिस ने आके संस्कार कराया किसी 80 साल तो उपर बजुर्ग की वाइफ की करोना नाल डैथ हो जाती है, उस तो बाद उसनू जो है पिंड वाले मना कर देंगे संस्कार करन दा। वो बेचारा साइकिल ते रख के किते दूर संस्कार लई लैके जांदा है, तो उस तो बाद की हुंदा है कि उत्थों उहनू उत्थों भी मना कर दिता जांदा है, वापिस साइकिल ते लैके आउंदा है, तो साइकिल बजुर्ग होने करके डिग पैंदी है, लाश भी डिग पैंदी, आप भी पुलिस को खबर जाती है, पुलिस आती है, उन्हों का जो है अंतिम संस्कार करवाती है। दर्शको, यह पुलिस वालों एक बहुत पॉजिटिव रोल निभाया गया। दूजी पॉजिटिव गल मैं तुम दसदा, महाराष्ट्र के एक बजुर्ग 80 साल तो उपर है, एक होस्पिटल भर्ती है करोना वायरस की वजह ना, थोड़ा बहुत ठीक हों तो बेड पर पे उन्होंने आवाज़ सुनाई देती है किसी औरत की कि उन्होंने पति नूं करोना है, उम्र 40 साल के करीब है और 3 बच्चे है। अस्पताल वाले कह रहे कि साढ़े को बेड नहीं है। वह बंदा आपकी जमीर की आवाज़ सुनता, उठता है तो अगे जा के उन्होंने कहता है कि देखो मैं आपकी जिंदगी जी चुका हाँ, इस बंदे की उम्र 40 साल के करीब है, 3 बच्चे है, मैं इतों दुनिया तो चला भी जावा घाटा बहुत पेगा मेरी फैमिली नूं, पर कोई भुखा नहीं रहूगा। एट द सेम टाइम वो बकायदा रिटन दे विच हॉस्पिटल वालों नूं दिंदा है कि हाँ मैं आपकी मर्जी ना जा रहा, तो बैड इस मुंडे नूं दे के जा रहा। दर्शको, वह मुंडा उत्थे एडमिट हो जाता तो उसकी जान बच जाती है, पर 3 दिन बाद वह बजुर्ग दुनिया छड के चला जाता है। दुख है कि इदां दे जीव प्राणी, इदां दे जीव सानू जरूर चाहिए दुनिया के उत्ते, होर चाहिए और चले गए, पर गल पॉजिटिविटी की है। जिदा कि उन्होंने हमला मारिया बजुर्गों ने कि मैं एक जान बचानी है, मैं ऑलरेडी खाधी पीती बैठा। उस तो बाद आपां गल करते हैं DSGMC दिल्ली सिख गुरद्वारा प्रबंधक कमेटी का, आक्सीजन के लंगर लग रहे हैं बहुत जगह और घर घर खाने की किट, छोटी छोटी किटा बना के एक ऑनलाइन पोर्टल शुरू किया हुआ दिल्ली दे विच कि अगर लॉकडाउन दे विच तुहाडे कोल खाना नहीं बन रहा, ग्रोसरी नहीं आ रही है, तो तुसी सानू इस पोर्टल दे उत्ते मैसेज भेजो, एड्रेस भेजो, असी तुहाडे घर दे मोहरे खाना रख के जावांगे। दर्शको, बहुत गल्लां ने असी भंड सकते हैं, सरकारां नू भंड सकते हैं, असी भंड सकते हैं लोकल लीडर्स नू कह सकते हैं, गवर्नेंस नू कह सकते हैं, कि असी कलैक्टर नू कह सकते हैं, पुलिस वालियां नू भंड सकते हैं, पर वो टाइम नहीं है। इस टाइम इन्नी नैगेटिविटी है कि वो अपन जो पॉजिटिव जड़ी चीज़ पॉजिटिव निकल के मूहरे आती है वनू आप अगे लैके वधीए, तो जो बेस्ट हो सकता है एक दूजे लिए समाज के एक दूजे लिए ओहो आप लैके अगे वधीए। आप इस पश्चिमी मुल्कों के रह रहे हैं, इस टाइम करीब करीब वैक्सीन 50% के करीब लोगों को लग चुकी है, जे आप यूनाइटेड स्टेट की करिए, ठीक है, आने वाले दिनों के जड़ा अंकड़ा इदू उपर भी जाएगा। न्यूयॉर्क की गल करिए या ईस्ट कोस्ट की गल करिए, बहुत वड्डे जो है बहुत वड्डे लेवल ते
ਲੋਕਾਂ ਨੂੰ ਵੈਕਸੀਨ ਲੱਗ ਚੁੱਕੀ ਹੈ, ਜਿਹੜੇ ਟੋਟਲ ਕਰੋਨਾ ਕੇਸ ਉਹ ਥੱਲੇ ਜਾ ਰਹੇ ਹਨ, ਅਤੇ ਨਿਊਯਾਰਕ ਦੇ ਮੇਅਰ ਵੱਲੋਂ ਅਨਾਊਂਸ ਵੀ ਕੀਤਾ ਗਿਆ ਜੇ ਟ੍ਰੈਂਡ ਇੱਦਾਂ ਹੀ ਰਿਹਾ ਤਾਂ ਜੁਲਾਈ ਦੇ ਵਿੱਚ ਰੈਸਟੋਰੈਂਟ ਫੁੱਲ ਫਲੈਜ ਖੋਲ੍ਹ ਦਿੱਤੇ ਜਾਣਗੇ, ਬਾਰ ਰੈਸਟੋਰੈਂਟ ਸਭ ਕੁਛ, ਸੈਲੋਨ ਵੀ। ਮੈਂ ਪੋਜ਼ਿਟਿਵ ਗੱਲਾਂ ਕਿਉਂ ਕਰ ਰਿਹਾ ਦਰਸ਼ਕੋ, ਕਿਉਂਕਿ ਹਰ ਪਾਸੇ ਨੈਗੇਟਿਵ ਦੀ ਨੈਗੇਟਿਵਿਟੀ ਨੈਗੇਟਿਵਿਟੀ ਚੱਲ ਰਹੀ ਹੈ, ਤਾਂ ਮੈਂ ਆਪਾਂ ਗੱਲ ਕਰ ਰਹੇ ਹਾਂ ਕਿ ਜੇ ਆਪਾਂ ਚੰਗੀ ਗੱਲ, ਚਾਹੇ ਤੁਹਾਡੇ ਵਟਸਐਪ 'ਤੇ ਆਵੇ, ਫੇਸਬੁੱਕ 'ਤੇ ਆਵੇ, ਇੰਸਟਾਗ੍ਰਾਮ 'ਤੇ ਆਵੇ, ਕਿਤੇ ਵੀ ਚੰਗੀ ਗੱਲ ਹੈ ਉਹਨੂੰ ਜ਼ਰੂਰ ਸ਼ੇਅਰ ਕਰੋ। ਜੇ ਮਾੜੀ ਗੱਲ ਆ, ਜੇ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹਾਂ ਜਾਂ ਕਿਸੇ ਨੂੰ ਕੋਈ ਚੰਗਾ ਫੀਲ ਕਰਾ ਸਕਦੇ ਹਾਂ ਤਾਂ ਜ਼ਰੂਰ ਕਰੋ, ਨਹੀਂ ਤਾਂ ਉਹਨੂੰ ਬਿਲਕੁਲ ਨਾ ਫੋਰਵਰਡ ਕਰੋ। ਹਾਲਾਤ ਇਸ ਟਾਈਮ ਇਹ ਹੈ ਕਿ ਜਿੰਨੀ ਪੋਜ਼ਿਟਿਵਿਟੀ ਆਪਾਂ ਸਮਾਜ ਦੇ ਵਿੱਚ ਵੰਡ ਸਕਦੇ ਹਾਂ ਉਨੀ ਵੰਡੀਏ। ਦਰਸ਼ਕੋ, ਅੱਗੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਕੂਲ ਕਾਲਜਾਂ ਦੇ ਮੈਂ ਗੱਲ ਕੀਤੀ ਸੀ, ਡਾਕਟਰ ਪੰਨੂ ਵੀ ਸਾਡੇ ਨਾਲ ਜੁੜੇ ਸੀ ਉਸ ਟਾਈਮ, ਕਿ ਫੀਸ ਜੋ ਹੈ ਉਹਨਾਂ ਨੇ ਬਕਾਇਦਾ ਲੈਣੀ ਸ਼ੁਰੂ ਕਰ ਦਿੱਤੀ ਹੈ, ਪਰ ਕਾਫੀ ਹੋਲਾ ਹੋਣ ਤੋਂ ਬਾਅਦ ਕੁਛ ਪਰਸੈਂਟੇਜ ਜੋ ਪ੍ਰਾਈਵੇਟ ਸੈਕਟਰ ਦੇ ਸਕੂਲ ਕਾਲਜੇ ਸੀ ਉਹਨਾਂ ਨੇ ਉਸ ਚੀਜ਼ ਨੂੰ ਕਿਹਾ ਕਿ ਜਿੰਨਾ ਕੁ ਖਰਚਾ ਹੈ, ਜਿੰਨਾ ਕੁ ਕੁਛ ਬਣਦਾ ਹੈ, ਅਸੀਂ ਡੈਫੀਨੇਟਲੀ ਉਨਾ ਕੀ ਲਵਾਂਗੇ, ਉਸ ਤੋਂ ਬਾਅਦ ਨਹੀਂ ਲਵਾਂਗੇ। ਅਗੇਨ ਇੱਕ ਪੋਜ਼ਿਟਿਵ ਨੋਟ ਹੈ। ਦਰਸ਼ਕੋ, ਗੱਲ ਇਹ ਨਹੀਂ ਹੈ ਕਿ ਕਿਸੇ ਨੂੰ ਫਾਇਦਾ ਹੋ ਰਿਹਾ ਇਸ ਟਾਈਮ ਪ੍ਰਾਈਵੇਟ ਸਕੂਲ ਜਾਂ ਪ੍ਰਾਈਵੇਟ ਕਾਲਜ 'ਚ ਲਗਾ ਕੇ, ਗੱਲ ਇਹ ਹੈ ਕਿ ਅਸੀਂ ਕਿਸੇ ਦਾ ਕੀ ਕਰ ਸਕਦੇ ਹਾਂ ਇਸ ਹਾਲਾਤ ਦੇ ਵਿੱਚ। ਜੇ ਕੋਈ ਬੱਚਾ ਜਾਂ ਬੱਚੀ ਪੜ੍ਹਨਾ ਚਾਹੁੰਦਾ ਪਰ ਉਹਦੇ ਮਾਂ ਬਾਪ ਇੰਨੇ ਸਮਰੱਥ ਨਹੀਂ ਹੈ, ਬਹੁਤ ਵੱਡਾ ਹੁਲਾਰਾ ਇੱਕ ਸੰਸਥਾ ਵੱਲੋਂ ਦਿੱਤਾ ਗਿਆ ਪ੍ਰਾਈਵੇਟ ਸਕੂਲ ਅਤੇ ਕਾਲਜਾਂ ਨੂੰ, ਉਹਦਾ ਆਪਾਂ ਜ਼ਿਕਰ ਵੀ ਆਉਣ ਵਾਲੇ ਪ੍ਰੋਗਰਾਮਾਂ 'ਚ ਕਰਾਂਗੇ। ਤਾਂ ਉਹਨਾਂ ਨੇ ਕਿਹਾ ਵੀ ਕਿ ਕੁਛ ਪਰਸੈਂਟੇਜ ਤੱਕ ਅਸੀਂ ਆਪਦੀ ਜੋ ਵੀ ਹੋ ਸਕੇ ਤਿਲ ਫੁਲ ਅਸੀਂ ਸੇਵਾ ਪਾਵਾਂਗੇ, ਅਤੇ ਉਸ ਤੋਂ ਅੱਗੇ ਬੱਚੇ ਜਿਹੜੇ ਬੱਚੇ ਬੱਚੀਆਂ ਆ ਉਹ ਚਾਹੇ ਮਿਡਲ ਕਲਾਸ ਫੈਮਿਲੀ 'ਚੋਂ ਜਾਂ ਗਰੀਬ ਫੈਮਿਲੀ 'ਚੋਂ, ਅਸੀਂ ਉਹਨਾਂ ਦੀ ਪੜ੍ਹਾਈ ਜੋ ਹੈ ਜਾਰੀ ਰੱਖਾਂਗੇ। ਦਰਸ਼ਕੋ, ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਦੀ 100 ਤੋਂ 100% ਹੈਲਪ ਕਰ ਸਕੀਏ। ਜ਼ਰੂਰੀ ਇਹ ਹੈ ਕਿ ਜੋ ਤਿਲ ਫੁੱਲ ਆਪਣੀ ਜੇਬ ਦੇ ਵਿੱਚ ਹੈ, ਜੋ ਤਿਲ ਫੁੱਲ ਆਪਣੇ ਕੋਲ ਹੈਗਾ ਆ, ਉਹਦਾ ਜੇ 1 ਰੁਪਈਆ ਵੀ ਆਪਾਂ ਕਿਸੇ ਦੀ ਭਲਾਈ ਵਾਸਤੇ ਦੇ ਦਈਏ, ਖਾਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਆ ਜਿਹੜੇ ਹਾਲਾਤ ਚੱਲ ਰਹੇ ਆ। ਕੱਲ੍ਹ ਆਪਾਂ ਕਿਸਾਨ ਅੰਦੋਲਨ ਦੀ ਕਰੀਏ, ਕੱਲ੍ਹ ਯੋਗਿੰਦਰ ਯਾਦਵ ਜੀ ਨਾਲ ਮੇਰੀ ਬਾਅਦ 'ਚ ਵੀ ਗੱਲ ਹੋਈ, ਉਹ ਕਹਿੰਦੇ ਬੜਾ ਸੋਹਣਾ ਐਕਸਪਲੇਨ ਕੀਤਾ ਕਿ ਅਗਰ ਸਰਕਾਰ ਸਖਤੀ ਵਰਤੀ ਹੈ ਤਾਂ ਉਹਨਾਂ ਕੋਲ ਕੋਈ ਪਿੱਛੇ ਚਾਰਾ ਨਹੀਂ ਰਹਿ ਜਾਂਦਾ, ਕਿ ਅਸੀਂ ਜੋ ਉਹਨਾਂ ਨੂੰ ਐਕਸਪਲੇਨ ਕਰਾਂਗੇ ਕਿ ਛੋਟੀ ਮੋਟੀ ਝੁੱਗੀ ਝੋਪੜੀਆਂ ਜਿਹੜੀਆਂ ਹੈਗੀਆਂ ਆ, ਜਾਂ ਦਿੱਲੀ ਦੇ ਵਿੱਚ ਜਿੱਥੇ ਕੰਡੈਂਸ ਹੈ ਸਭ ਕੁਛ, ਉਹਦੇ ਨਾਲੋਂ ਘੱਟ ਬਿਮਾਰੀ ਜਿਹੜੀ ਕਿਸਾਨਾਂ ਦੇ ਕੈਂਪਸ ਦੇ ਵਿੱਚ ਹੈ। ਕਿਉਂ? ਕਿਉਂਕਿ ਟਰਾਲੀਆਂ ਇੱਕ ਦੂਜੇ ਤੋਂ ਬਹੁਤ ਦੂਰ ਖੜੀਆਂ, ਉਹਨਾਂ ਕੋਲ ਝੁੱਗੀ ਝੌਂਪੜੀ ਆ ਜਿਹੜੀ ਇਲਾਕੇ ਜਿਹੜੇ ਕੰਡੈਂਸ ਨੇ ਜਿਹੜੇ ਦਿੱਲੀ ਦੇ ਇਲਾਕੇ, ਉਹਨਾਂ ਕੋਲ ਸ਼ਾਇਦ ਬੈੱਡ ਨਾ ਹੋਵੇ, ਹਸਪਤਾਲ ਜਾ ਕੇ ਮਿਲੇ ਨਾ ਬੈੱਡ ਜੇ ਉਹਨਾਂ ਤੋਂ ਕੋਈ ਬਿਮਾਰ ਹੋ ਜਾਵੇ ਤਾਂ। ਪਰ ਟਰਾਲੀਆਂ ਦੇ ਵਿੱਚ, ਖਾਸ ਕਰਕੇ ਜੇ ਆਪਾਂ ਟਿਕਰੀ ਬਾਰਡਰ ਜਾਂ ਸਿੰਘੂ ਬਾਰਡਰ ਦੀ ਗੱਲ ਕਰੀਏ, ਹੁਣ ਤੱਕ ਅੱਜ ਦੀ ਖਬਰ ਹੈ ਗਾਜ਼ੀਪੁਰ ਦੇ ਵਿੱਚ ਵੀ ਉਹਨਾਂ ਨੇ ਇੰਤਜ਼ਾਮ ਕਰ ਲਿਆ ਕਿ ਸਾਡੇ ਤੋਂ ਜੇ ਕੋਈ ਕਰੋਨਾ ਪੋਜ਼ਿਟਿਵ ਆਉਂਦਾ ਤਾਂ ਆਈਸੋਲੇਸ਼ਨ ਸੈਂਟਰ ਬਣਾ ਲਏ ਨੇ ਉਹਨਾਂ ਨੇ, ਉਹਨਾਂ ਨੂੰ ਅੱਡ ਕਰ ਦਿੱਤਾ ਜਾਏਗਾ। ਦੇਖਣ ਵਾਲੀ ਗੱਲ ਇਹ ਹੈ ਦਰਸ਼ਕੋ ਕਿ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਨਾਲ ਲੈ ਕੇ ਅੱਗੇ ਕਿੱਦਾਂ ਵਧਣਾ। ਇੱਕ ਸ਼ਖਸ ਨੋਇਡਾ ਦੇ ਵਿੱਚ ਹੋਸਪਿਟਲ ਦੇ ਵਿੱਚ ਬਿਮਾਰ ਹੁੰਦਾ, ਉਹਦੇ ਮਾਂ ਬਾਪ ਨਹੀਂ ਹੈ, ਪਰ ਉਹਦਾ ਦੋਸਤ ਨੌਕਰੀ ਕਰਦਾ ਹੈ ਬੋਕਾਰੋ ਦੇ ਵਿੱਚ, ਬੋਕਾਰੋ ਝਾਰਖੰਡ ਛੱਤੀਸਗੜ੍ਹ, ਉੱਥੇ ਨੌਕਰੀ ਕਰਦਾ, ਉਹਨੂੰ ਫੋਨ ਕਰਦਾ ਕਿ ਮੈਂ ਮੇਰੇ ਕੋਲ ਆਕਸੀਜਨ ਵੀ ਨਹੀਂ ਹੈ ਅਤੇ ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਕਿ ਮੈਂ ਇਹਨਾਂ ਨੂੰ ਅਦਾ ਕਰ ਸਕਾਂ। ਉਹ 1200-1300 ਕਿਲੋਮੀਟਰ ਦੂਰ ਬੈਠਾ ਉਹਦਾ ਦੋਸਤ ਚਾਹੁੰਦਾ ਤਾਂ ਕਹਿ ਸਕਦਾ ਸੀਗਾ ਕਿ ਹਾਲਾਤ ਬਹੁਤ ਖਰਾਬ ਨੇ, ਬੱਸ ਗੱਡੀ ਚੱਲ ਨਹੀਂ ਰਹੀ, ਤੂੰ ਆਪਦੀ ਜਾਨ ਬਚਾ ਮੈਂ ਆਪਦੀ, ਪਰ ਉਹ ਬੰਦਾ ਆਕਸੀਜਨ ਦਾ ਸਿਲੰਡਰ ਕਿਤੋਂ ਮੁੱਲ ਲੈ ਕੇ ਉੱਥੋਂ ਚੱਲਿਆ ਨੋਇਡਾ ਇੱਥੇ ਪਹੁੰਚਿਆ ਅਤੇ ਉਹਨੇ ਆਪਦੇ ਦੋਸਤ ਦੀ ਜਾਨ ਬਚਾਈ। ਤੁਹਾਡਾ ਵੀ ਕੋਲ ਵੀ ਪੋਜ਼ਿਟਿਵ ਖਬਰਾਂ ਹੋਣਗੀਆਂ, ਤੁਸੀਂ ਜ਼ਰੂਰ ਸਾਨੂੰ ਫੋਨ ਕਰਕੇ ਹੇਠ ਲਿਖੇ ਨੰਬਰਾਂ 'ਤੇ ਕਾਲ ਕਰਿਓ ਅਤੇ ਆਪਦਾ ਵਿਚਾਰ ਸਾਂਝੇ ਕਰਿਓ। ਬ੍ਰੇਕ ਤੋਂ ਬਾਅਦ ਸਾਡੇ ਨਾਲ ਓਨਰੇਬਲ MLA ਟਾਂਡਾ ਉਡਮੁੜ ਪੰਜਾਬ ਤੋਂ ਕਾਂਗਰਸ ਦੇ MLA 3 ਵਾਰੀਆਂ ਦੇ ਸਰਦਾਰ ਸੰਗਤ ਸਿੰਘ ਗਿੱਲ ਜੀਆਂ ਜੁੜਨਗੇ। ਟੈਕਨੀਕਲ ਕਾਰਨਾਂ ਕਰਕੇ ਉਹ ਸ਼ਾਇਦ ਸਾਡੇ ਨਾਲ
ਸਕਾਈਪ ਤੇ ਨਾ ਜੁੜ ਸਕਣ ਲੇਕਿਨ ਡੈਫੀਨਿਟਲੀ ਫੋਨ ਤੇ ਸਾਡੇ ਨਾਲ ਜੁੜਨਗੇ ਅਸੀਂ ਤੁਹਾਡੀ ਜ਼ਰੂਰ ਉਹਨਾਂ ਨਾਲ ਗੱਲ ਕਰਾਵਾਂਗੇ ਤੇ ਪੱਖ ਦੇ ਮੁੱਦਿਆਂ ਤੇ ਉਹਨਾਂ ਨਾਲ ਚਰਚਾ ਜ਼ਰੂਰ ਕਰਾਂਗੇ ਦਰਸ਼ਕੋ ਉਸ ਤੋਂ ਬਾਅਦ ਮੈਂ ਗੱਲ ਕਰਦਾ ਹੈਗਾ ਕਿ ਕੱਲ੍ਹ ਯੁਗਿੰਦਰ ਯਾਦਵ ਜੀ ਨੇ ਬੜਾ ਕਲੀਅਰ ਕੀਤਾ ਕਿ ਸਿਰਫ ਤਿੰਨ ਬੰਦੇ ਹੈ ਜਿਨ੍ਹਾਂ ਨੇ ਕ੍ਰਿਸ਼ੀ ਕਾਨੂੰਨ ਬਣਾਏ ਸੀ ਜਿਹੜੇ ਕਿ ਡਰਾਫਟ ਅੱਜ ਤੋਂ 10 ਜਾਂ 15 ਸਾਲ ਪਹਿਲਾਂ ਬਣੇ ਹੋਏ ਸੀ ਥੋੜ੍ਹਾ ਬਹੁਤ ਚੇਂਜਸ ਲਿਆ ਕੇ ਉਹਨਾਂ ਨੇ ਮੋਦੀ ਸਾਹਿਬ ਨੂੰ ਕਿਹਾ ਕਿ ਹੁਣ ਇਹ ਟਾਈਮ ਹੈ ਲਾਗੂ ਕਰ ਦਿੱਤੇ ਜਾਣ ਅੱਜ ਦੀ ਖਬਰ ਹੈ ਕਿ ਉਹਨਾਂ 'ਚ ਇੱਕ ਬੰਦਾ ਵੀ ਪਛਤਾ ਰਿਹਾ ਕਿ ਨਹੀਂ ਇਹ ਗਲਤ ਹੋਇਆ ਸੱਚ ਹੈ ਝੂਠ ਹੈ ਪਰਮਾਤਮਾ ਨੂੰ ਪਤਾ ਕਿਤੇ ਨਾ ਕਿਤੇ ਜ਼ਮੀਰ ਤੁਹਾਡੀ ਜ਼ਮੀਰ ਕਿਤੇ ਨਾ ਕਿਤੇ ਜ਼ਰੂਰ ਕਹਿੰਦੀ ਹੈ ਕਿ ਐਡਾ ਵੱਡਾ ਜਿਹੜਾ ਜਨ ਸਮੂਹ ਹੈ ਐਡਾ ਵੱਡਾ ਜਨ ਸਮੂਹ ਐਡਾ ਵੱਡਾ ਸੈਲਾਬ ਜਿਹੜਾ ਇਹਦੇ ਅਗੇਂਸਟ ਖੜਾ ਹੈ ਔਰ ਉਸ ਤੋਂ ਵੀ ਵੱਡਾ ਪ੍ਰੂਫ ਜੇ ਭਾਰਤੀ ਜਨਤਾ ਪਾਰਟੀ ਆ 5 ਸਟੇਟਾਂ ਦੇ ਵਿੱਚ ਲੂਜ਼ ਕਰਦੀ ਹੈ ਤਾਂ ਉਹਦਾ ਵੀ ਪ੍ਰਮਾਣ ਆ ਜਾਏਗਾ ਹੋਰ 2-3 ਦਿਨਾਂ ਤੱਕ ਦਰਸ਼ਕੋ ਗੱਲ ਫਿਰ ਅਖੀਰ ਆਪਦੇ ਤੁਹਾਡੇ ਅਤੇ ਮੇਰੇ ਜ਼ਮੀਰ 'ਤੇ ਆ ਜਾਂਦੀ ਹੈ ਕਿ ਅਸੀਂ ਹੈਲਪ ਕਿੱਦਾਂ ਕਰਨੀ ਹੈ ਜੇ ਕੋਈ ਸੰਕਟ ਬਣ ਗਿਆ ਹੈ ਜਿੱਦਾਂ 3 ਕ੍ਰਿਸ਼ੀ ਕਾਨੂੰਨ ਹੈ ਕਈ ਕਾਲੇ ਕਾਨੂੰਨ ਵੀ ਕਹਿੰਦੇ ਆ ਕਈ ਕੁਛ ਵੀ ਕਹਿੰਦਾ ਆ ਉਹ ਪ੍ਰੋਬਲਮ ਸੋਲਵ ਕਿੱਦਾਂ ਕਰਨੀ ਹੈ ਸਾਡੇ ਨਾਲ ਜੁੜੇ ਸੀ ਸਰਦਾਰ ਗੁਰਨਾਮ ਸਿੰਘ ਚੜੂਨੀ ਸਕਾਈਪ ਦੇ ਥਰੂ ਸਾਡੇ ਨਾਲ ਜੁੜੇ ਸੀ ਅਤੇ ਯਾਦ ਹੋਊਗਾ ਤੁਹਾਨੂੰ ਦਰਸ਼ਕੋ ਕਿ ਗੁਰਨਾਮ ਸਿੰਘ ਚੜੂਨੀ ਨੇ ਇਹ ਕਿਹਾ ਸੀਗਾ ਕਿ ਅਸੀਂ ਟਿਸ ਤੋਂ ਮਿਸ ਨਹੀਂ ਹੋਵਾਂਗੇ ਜਿੰਨੇ ਚਿਰ ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ ਹੈ ਇਰਾਦੇ ਬੜੇ ਮਜ਼ਬੂਤ ਨੇ ਦ੍ਰਿੜ ਸੰਕਲਪ ਨਾਲ ਕਿਸਾਨ ਉੱਥੇ ਬੈਠੇ ਆ ਪਰ ਹਵੀ ਨਵੀਂ ਤਾਂ ਹਰ ਘਰ 'ਚ ਹੁੰਦੀ ਹੈ ਅੱਜ ਦੀ ਖਬਰ ਹੈ ਦਰਸ਼ਕੋ ਅੱਜ ਜਿਹੜਾ ਬੀਤਿਆ ਕੱਲ੍ਹ ਇੰਡੀਆ ਦੇ ਵਿੱਚ ਗਿਆ ਗਲਵਾਨ ਘਾਟੀ ਦੇ ਵਿੱਚ ਇੱਕ ਨੌਜਵਾਨ ਦੀ ਜੋ ਹੈ ਮੌਤ ਹੋ ਜਾਂਦੀ ਹੈ ਮਿਲੀਟੈਂਟਸ ਦੀ ਗੋਲੀਬਾਰੀ ਦੇ ਵਿੱਚ ਉਹ ਬੰਦਾ CRPF ਦੇ ਵਿੱਚ ਕੰਮ ਕਰਦਾ ਪਰਸੋਂ ਮੌਤ ਹੁੰਦੀ ਹੈ ਉਹਦੇ ਬਜ਼ੁਰਗ ਜੋ ਹੈ ਉਹ ਟਿੱਕਰੀ ਬਾਰਡਰ 'ਤੇ ਬੈਠੇ ਆ ਉਹ ਚਲੇ ਜਾਂਦੇ ਆ ਸੰਸਕਾਰ ਕਰਦੇ ਆ ਔਰ ਦਰਸ਼ਕੋ ਬਜ਼ੁਰਗਾਂ ਦੀ ਹਿੰਮਤ ਦੀ ਦਾਤ ਦੇਣੀ ਬਣਦੀ ਹੈ ਕਿ ਉਹ ਅੱਜ ਦੁਬਾਰਾ ਟਿੱਕਰੀ ਬਾਰਡਰ 'ਤੇ ਆ ਗਏ ਹੌਸਲੇ ਬੁਲੰਦ ਹੋਣ ਇੱਕ ਧਾਰਨਾ ਬਣੀ ਹੋਵੇ ਕਿ ਮੈਂ ਆਹ ਕੰਮ ਕਰਨਾ ਹੈ ਤਾਂ ਕਿਤੇ ਨਾ ਕਿਤੇ ਕਾਮਯਾਬੀ ਪਰਮਾਤਮਾ ਵੀ ਬਖਸ਼ਦਾ ਹੈ ਇੰਨੀਆਂ ਪੋਜ਼ਿਟਿਵ ਨੋਟਸ ਤੋਂ ਬਾਅਦ ਦਰਸ਼ਕੋ ਆਪਾਂ ਗੱਲ ਕਰੀਏ ਜਿਹੜੀ ਬੀਤੇ ਕੱਲ੍ਹ ਇੱਕ ਮਾੜੀ ਘਟਨਾ ਵਾਪਰਦੀ ਹੈ ਨਕੋਦਰ ਲਾਗੇ ਖੁਦਕੁਸ਼ੀ ਦੀ ਪੰਨੂ ਸਾਹਿਬ ਗੱਲ ਕਰਦੇ ਹੁੰਦੇ ਕਈ ਵਾਰ ਗੱਲ ਕਰਦੇ ਹੋਏ ਕਿ ਲੜ ਕੇ ਮਰਨਾ ਮਨਜ਼ੂਰ ਹੈ ਲੇਕਿਨ ਮੈਦਾਨ ਨਹੀਂ ਛੱਡਣਾ ਉਹ ਕਿਹੜੇ ਹਾਲਾਤਾਂ 'ਚ ਉਹ ਮੌਤ ਹੋਈ ਉਸ ਬੱਚੀ ਦੀ ਕਿਉਂ ਹੋਈ ਆਪਾਂ ਉਹਦੀ ਡਿਟੇਲ 'ਚ ਨਹੀਂ ਜਾਂਦੇ ਜੋ ਹੋਇਆ ਮਾੜਾ ਹੋਇਆ ਪਰ ਦਰਸ਼ਕੋ ਇੰਨੀ ਮਾੜੀ ਹਾਲਾਤ ਪਰਿਵਾਰ ਦੀ ਸੀ ਕਿ 6 ਮੁੰਡਿਆਂ ਨੇ ਆਲੇ ਦੁਆਲੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਇੱਕ ਦਿਨ ਦੇ ਵਿੱਚ ਸੰਸਕਾਰ ਵੀ ਕੀਤਾ ਜੋ ਧਾਰਮਿਕ ਰੀਤੀ ਰਿਵਾਜ਼ ਹੁੰਦੇ ਆ ਉਸ ਧਰਮ ਦੇ ਅਨੁਸਾਰ ਉਹ ਵੀ ਪੂਰੇ ਕੀਤੇ ਅਤੇ ਉਹਨਾਂ ਦੇ ਘਰਦਿਆਂ ਨੂੰ ਢਾਂਡਸ ਵੀ ਵਧਾਇਆ ਕਿ ਬਾਕੀ ਦੇ ਰਸਮ ਅਸੀਂ ਪੂਰੇ ਕਰਾਂਗੇ ਔਰ ਉਦੋਂ ਬਾਅਦ ਜੋ ਵੀ ਬਣਦਾ ਸਰਦਾ ਹੈਲਪ ਆ ਜਿੰਨੀ ਬਣਦੀ ਸਰਦੀ ਸਹਾਇਤਾ ਸਾਡੀ ਸਾਡੇ ਵੱਲੋਂ ਇਹਨਾਂ ਨੂੰ ਦਿੱਤੀ ਜਾਊਗੀ ਔਰ ਉਹਨਾਂ ਨੇ ਪ੍ਰੈਸ ਦੇ ਮੂਹਰੇ ਆ ਕੇ ਗੱਲਾਂ ਕਹੀਆਂ ਹਰ ਵੇਲੇ ਯੂਥ ਨੂੰ ਮਾੜਾ ਨਹੀਂ ਜੋ ਹਰਕਤ ਕੋਈ ਯੰਗ ਬੱਚੇ ਕਰ ਲੈਂਦੇ ਆ ਉਹਦਾ ਮਤਲਬ ਇਹ ਨਹੀਂ ਕਿ 100% 100% ਜਿਹੜੇ ਬਾਕੀ ਯੂਥ ਉਹ ਮਾੜਾ ਹੋ ਜਾਂਦਾ ਬਹੁਤ ਹੀ ਸੋਹਣਾ ਉਹਨਾਂ ਨੇ ਪਰਿਵਾਰ ਨੂੰ ਸੰਭਾਲਿਆ ਕਿਉਂਕਿ ਉਸ ਪਰਿਵਾਰ ਦਾ ਉਸ ਤੋਂ ਬਾਅਦ ਕੋਈ ਨਹੀਂ ਸੀਗਾ ਦਰਸ਼ਕੋ ਆਪਾਂ ਕੋਸ਼ਿਸ਼ ਕਰਦੇ ਹਾਂ ਸੰਗਤ ਸਿੰਘ ਗਿੱਲ ਜੀਆਂ ਨੂੰ ਵਾਪਸ ਲਿਆਉਣ ਦੀ ਵਾਪਸ ਕੀ ਉਹਨਾਂ ਨੇ ਆਉਣਾ ਹੀ ਪਹਿਲੀ ਵਾਰ ਆ ਅਤੇ ਇੱਕ ਛੋਟੀ ਜਿਹੀ ਬ੍ਰੇਕ ਲਈ ਜੁੜਦੇ ਹਾਂ ਆਪਾਂ ਤੁਸੀਂ ਬਣੇ ਰਹੋ ਇਸੇ ਤਰ੍ਹਾਂ ਜਸ ਪੰਜਾਬੀ 'ਤੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਮੈਂ ਗੁਰਲਾਲ ਪ੍ਰੋਗਰਾਮ ਓਪਨ ਪਲੈਟਫਾਰਮ ਲੈ ਕੇ ਜਸ ਪੰਜਾਬੀ 'ਤੇ ਹਾਜ਼ਰ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਗੈਸਟ ਨੇ ਸੰਗਤ ਸਿੰਘ ਜੀ ਗਿੱਲ ਜੀਆਂ ਉਹ ਕਿਸੇ ਕਾਰਨ ਕਰਕੇ ਸਾਡੇ ਨਾਲ ਵੀਡੀਓ 'ਤੇ ਨਹੀਂ ਜੁੜ ਸਕਦੇ ਵਾਇਆ ਸਕਾਈਪ ਪਰ ਸਾਡੇ ਨਾਲ ਫੋਨ ਲਾਈਨ 'ਤੇ ਉਹ ਜੁੜ ਗਏ ਨੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ 3 ਟਾਈਮ ਦੇ MLA ਹਲਕਾ ਉਰਮੁਲ ਟਾਂਡਾ ਪੰਜਾਬ ਅਤੇ ਡਾਇਰੈਕਟਰ ਪੰਜਾਬ ਲੈਂਡ ਯੂਜ਼ ਐਂਡ ਵੇਸਟ ਸਰਦਾਰ ਸੰਗਤ ਸਿੰਘ ਗਿੱਲ ਜੀ ਉਹਨਾਂ ਦਾ ਸਵਾਗਤ ਸਰਦਾਰ ਸਾਹਿਬ ਗਿੱਲ ਜੀ ਸਾਹਿਬ ਬਹੁਤ ਬਹੁਤ ਸਵਾਗਤ ਜੀ ਤੁਹਾਡਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਗਿੱਲ ਜੀ ਹਾਂਜੀ ਸੋਰੀ ਸਰ ਗੱਲ ਨਹੀਂ ਬਣ ਸਕੀ ਸਕਾਈਪ ਦੇ ਥਰੂ ਅਤੇ ਅਸੀਂ ਮਾਫ਼ੀ ਚਾਹੁੰਦੇ ਸਾਡੇ ਦਰਸ਼ਕਾਂ ਕੋਲੋਂ ਗਿੱਲ ਜੀ ਸਾਹਿਬ
ਬੜੇ ਸਿੱਧੇ ਸਵਾਲ ਹੈ ਆਪਣੇ ਕੋਲ। ਤੁਸੀਂ ਦੇਖੋ ਕਿ ਅੱਧਾ ਟਾਈਮ ਨਿਕਲ ਗਿਆ ਮੇਰੇ ਤੋਂ, ਕਿ ਤੁਸੀਂ 2017 ਦੇ ਵਿੱਚ ਸੱਤਾ ਦੇ ਵਿੱਚ ਆਏ ਸੀ, ਠੀਕ ਹੈ, ਤੁਸੀਂ ਤੀਸਰੀ ਵਾਰ MLA ਬਣੇ ਹੋ, ਠੀਕ ਹੈ, ਵਧਾਈਆਂ ਤੁਹਾਨੂੰ, ਪਰਮਾਤਮਾ ਅੱਗੇ ਵੀ ਕਾਮਯਾਬੀ ਰੱਖੇ। ਮੇਰਾ ਕੁਐਸਚਨ ਇਹ ਹੈ ਕਿ ਤੁਹਾਡਾ ਐਜ਼ ਏ ਪਾਰਟੀ, ਮੈਂ ਪਰਸਨਲੀ ਨਹੀਂ ਕਹਿ ਰਿਹਾ, ਤੁਹਾਡਾ ਐਜ਼ ਏ ਪਾਰਟੀ ਤੁਹਾਡਾ ਏਜੰਡਾ ਸੀਗਾ ਕਿ ਰੇਤ ਮਾਫੀਆ, ਡਰੱਗ ਮਾਫੀਆ, ਔਰ ਸਾਰ ਤੋਂ ਵੱਡੀ ਗੱਲ ਸਰਦਾ ਜਿਹੜੀ ਨਾਨਕ ਨਾਮ ਲੇਵਾ ਸੰਗਤ ਇੱਥੇ ਬੈਠੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਸ਼ਵਾਸ ਕਰਨ ਵਾਲੀ ਸੰਗਤ, ਉਹਨਾਂ ਦਾ ਇਹ ਸੀਗਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ ਹੈ 2015 'ਚ, ਅਤੇ ਉਸ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ 2 ਨੌਜਵਾਨਾਂ ਦੀ ਮੌਤ ਹੁੰਦੀ ਹੈ, ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਇਨਸਾਫ ਮਿਲੇਗਾ। ਆਪਾਂ ਡਰੱਗ ਦੀ ਚੀਜ਼ ਅੱਡ ਰੱਖ ਦਿੰਦੇ ਹਾਂ, ਰੇਤ ਮਾਫੀਆ ਦੀ ਇੱਕ ਵਾਰ ਅੱਡ ਪਾਸੇ ਰੱਖ ਦਿੰਦੇ ਹਾਂ, ਬਹੁਤ ਮਾੜੀਆਂ ਚੀਜ਼ਾਂ ਆਪਾਂ ਉਹਨੂੰ ਕਿਤੇ ਬੈਕਅਪ ਨਹੀਂ ਕਰਦੇ। ਮੈਨੂੰ ਇਹ ਦੱਸੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਆ, ਉਹਦੇ ਉੱਤੇ 4.5 ਸਾਲ ਬੀਤਣ ਤੋਂ ਬਾਅਦ ਵੀ ਤੁਹਾਡਾ ਕੀ ਸਟੈਂਡ ਹੈ ਇਸ ਟਾਈਮ? ਮੈਂ ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਬੜਾ ਪਰੇਸ਼ਾਨ ਹਾਂ ਜੀ। ਜੀ ਹਾਂਜੀ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਮੈਂ ਖੁਦ ਸਹੁੰ ਚੱਕੀ ਹੈ ਜੀ, ਮੈਂ ਇਨਸਾਫ ਦਵਾਂਗਾ। ਮੈਂ ਖੁਦ ਆਪਣੇ ਆਪ ਨੂੰ ਗੁਰੂ ਘਰ ਜਾ ਕੇ ਸਹੁੰ ਚੱਕੀ ਸੀ ਕਿ ਜਿਹਨ 'ਚ ਇਨਸਾਫ ਨਹੀਂ ਮਿਲਦਾ, ਮੈਨੂੰ ਰੱਬ ਨੇ ਭੇਜਿਆ ਇਨਸਾਨ ਬਣਾ ਕੇ, ਅਤੇ ਮੇਰਾ ਮਿਸ਼ਨ ਉਹ ਹੀ ਹੈ ਜੀ। ਮੈਂ ਦੇਖੋ, ਗੱਲ ਇਹ ਕਿ ਸਿਸਟਮ ਕਦੇ ਖਰਾਬ ਹੋਇਆ ਸਾਡੀ ਸਰਕਾਰ ਦਾ, ਅਤੇ ਅਸੀਂ ਇਹਦੇ ਵਿੱਚ ਦੇਖੋ ਜਿਹਨੇ ਵੀ ਖਰਾਬ ਕੀਤਾ ਉਹਦਾ ਬੇੜਾ ਗਰਕ ਹੋਣਾ ਜੀ। ਤੁਹਾਨੂੰ ਸੁਣ ਲਓ ਮੇਰੀ ਗੱਲ ਜੀ। ਦੇਖੋ, ਜਿਸ ਗੁਰੂ ਨੇ ਸਾਨੂੰ ਜਨਮ ਦਿੱਤਾ ਉਹਦੀ ਬੇਅਦਬੀ, ਉਹਦੇ ਪੰਨੇ ਗਲੀਆਂ ਵਿੱਚ ਸਾੜੇ ਗਏ, ਉਹਨਾਂ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ, ਅਤੇ ਅਸੀਂ ਉਦੋਂ 2015 ਵਿੱਚ ਇਹ ਹੋਇਆ ਜੀ, ਬੇਅਦਬੀ ਹੋਈ ਹੈ। ਮੈਂ ਔਰ ਮੇਰੇ ਮੁੱਖ ਮੰਤਰੀ ਸਾਹਿਬ, ਸਾਰੇ ਸਾਡੀ ਪਾਰਟੀ ਦੇ ਲੀਡਰ, ਇੱਥੋਂ ਤੱਕ ਕਿ ਰਾਹੁਲ ਗਾਂਧੀ ਵੀ ਉੱਥੇ ਪਹੁੰਚਿਆ ਸੀ, ਅਤੇ ਅਸੀਂ ਲੋਕਾਂ ਦਾ ਵਾਅਦਾ ਕਰਕੇ ਆਏ ਸੀ ਕਿ ਸਾਡੀ ਸਰਕਾਰ ਆਏਗੀ 2017 ਦੇ ਵਿੱਚ, ਅਤੇ ਅਸੀਂ ਇਹਦਾ ਇਨਸਾਫ ਦੇਵਾਂਗੇ ਜੀ। ਸਾਡੇ ਕੋਲ ਕੋਈ ਭੁੱਲ ਹੋ ਗਈ ਜੀ, ਮੈਨੂੰ ਲੱਗਦਾ ਕੋਈ ਭੁੱਲ ਹੋ ਗਈ ਕਿਤੇ, ਜਿਹੜਾ ਅਸੀਂ ਇਹ ਜਿਹੜਾ ਜਿਹੜੇ ਅਫਸਰਾਂ ਦੀ ਟੋਲੀ ਹੈ ਸਾਡੇ ਪੰਜਾਬ ਦੇ ਵਿੱਚ ਜੀ, ਜਿਹੜੇ ਸਿੱਟ ਬਣੀ ਸਿੱਟ ਦੇ ਵਿੱਚ, ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਸਰਕਾਰ ਦੀਆਂ ਵੀ ਗਲਤੀਆਂ ਨੇ ਇਹਦੇ 'ਚ, ਬਹੁਤ ਜ਼ਿਆਦਾ ਗਲਤੀਆਂ ਨੇ, ਕਿ ਸਮਾਂ ਸਾਡੇ ਕੋਲ ਬਹੁਤ ਘੱਟ ਰਹਿ ਗਿਆ ਜੀ, 8-9 ਮਹੀਨੇ ਦੀ ਗੱਲ ਹੈ ਸਾਰੀ, ਅਤੇ ਅਸੀਂ ਲੇਟ ਹੋ ਗਏ ਜੀ ਬਹੁਤ ਜ਼ਿਆਦਾ। ਮੈਂ ਇਸੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਇਹਨਾਂ ਨੂੰ ਬਖਸ਼ਿਸ਼ ਕਰੇ, ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਉਹ 'ਤੇ ਇਨਸਾਫ ਜ਼ਰੂਰ ਦੇ ਸਕੀਏ, ਇਹ ਮੇਰਾ ਮਿਸ਼ਨ ਹੈ ਜੀ। ਗਿਲਜੀਤ ਸਾਹਿਬ, ਉਸ ਤੋਂ ਬਾਅਦ ਆਪਾਂ ਇਹ ਨਹੀਂ ਕਹਿ ਸਕਦੇ, ਬਹਿਬਲ ਕਲਾਂ ਦੇ ਵਿੱਚ ਇੱਕ ਗੁਰਜੀਤ ਸਿੰਘ ਅਤੇ ਇੱਕ ਕ੍ਰਿਸ਼ਨ ਭਗਵਾਨ ਸਿੰਘ, ਦੋ ਮੁੰਡਿਆਂ ਦਾ ਜਿਹੜਾ ਪੁਲਿਸ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ, ਉਹਨਾਂ ਦੇ ਘਰਦਿਆਂ ਨੂੰ ਵੀ ਇਨਸਾਫ ਦਿਵਾਉਣਾ ਆਪਣਾ ਤੁਹਾਡਾ ਹੀ ਸਰਕਾਰ ਦਾ ਫਰਜ਼ ਹੈ ਜੀ? ਬਿਲਕੁਲ ਬਿਲਕੁਲ ਜੀ। ਦੇਖੋ ਜੀ, ਗੱਲ ਇੱਦਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇਹ ਬੱਚੇ ਜਿਹੜੇ ਨੇ ਉੱਥੇ ਇਨਸਾਫ ਵਾਸਤੇ ਬੈਠੇ ਸੀ, ਨੌਜਵਾਨ ਬੱਚੇ ਜਿਹੜੇ ਇਨਸਾਫ ਵਾਸਤੇ ਬੈਠੇ ਸੀ, ਇਹਨਾਂ ਦਾ ਕੋਈ ਕਸੂਰ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਪਾਠ ਕਰ ਰਹੇ ਸੀ ਜੀ ਜੀ ਜੀ। ਅੰਨੇ ਵਾਹ ਜੋ ਫਾਇਰਿੰਗ ਹੋਈ ਹੈ, ਅੰਨੇ ਵਾਹ ਫਾਇਰਿੰਗ ਹੋਈ, ਉਹਦੇ ਵਿੱਚ ਕੌਣ ਦੋਸ਼ੀ ਹੈ ਇਹ ਸਾਰਿਆਂ ਨੂੰ ਪਤਾ ਹੈ ਜੀ। ਇਹਦੇ ਵਿੱਚ ਕੋਈ ਲੁਕੀ ਛੁਕੀ ਗੱਲ ਨਹੀਂ ਕਿ ਕਿੰਨੇ ਹੁਕਮ ਦਿੱਤਾ, ਕਿਹੜੀ ਸਰਕਾਰ ਸੀ, ਕਿਹੜੇ DGP ਸੀ, ਕਿਹੜੇ ਥੱਲੇ ਅਫਸਰ ਸੀ ਥੱਲੇ ਤੱਕ, ਜਿਨ੍ਹਾਂ ਨੇ ਅੰਨੇ ਵਾਹ ਫਾਇਰਿੰਗ ਕਰਕੇ ਉਹ ਬੇਦੋਸ਼ੀ ਲੋਕਾਂ ਨੂੰ ਜੋ ਸ਼ਹੀਦ ਕੀਤਾ, ਜੋ ਮਾਰੇ ਗਏ ਨੇ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਇਹਦੇ ਵਿੱਚ ਵੀ ਸਾਡੀਆਂ ਬਹੁਤ ਵੱਡੀਆਂ ਗੱਲ ਜੀ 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 ਜੀ। ਗਿਲਜੀਤ ਸਾਹਿਬ, ਦੇਖੋ ਹੁਣ ਤਾਂ ਲੇਟ ਹੋ ਗਏ, ਆਪਾਂ ਮਾਫ਼ੀ ਵੀ ਮੰਗ ਸਕਦੇ ਹਾਂ, ਪਰ ਹਾਲੇ ਟਾਈਮ ਹੈਗਾ ਜੀ, ਅਸੀਂ ਕੋਈ ਨਹੀਂ ਸਮਾਂ ਆਏਗਾ। ਦੇਖੋ, ਕੋਈ ਜੰਮੇਗਾ ਸੂਰਮਾ ਜੀ, ਕੋਈ ਪੰਜਾਬ ਦੇ ਵਿੱਚ ਚੂਰਮਾ ਜੰਮੇਗਾ ਕੋਈ ਇਨਸਾਫ ਦਵਾਉਣ ਵਾਸਤੇ, ਕੋਈ ਇੱਦਾਂ ਦੀ ਗੱਲ ਘਬਰਾਉਣ ਵਾਲੀ ਗੱਲ ਨਹੀਂ, ਸਮਾਂ ਸਮੇਂ ਦੀ ਵੇਟ ਕਰਨੀ ਪੈਂਦੀ ਹੈ। ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਮਿਲ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਦੇਖੋ ਜੇ ਬੇਅਦਬੀ ਹੋਈ, ਇਹਦੇ ਵਿੱਚ ਗੁਰੂ ਜੀ ਨੇ ਬਖਸ਼ਣਾ ਨਹੀਂ ਕਿਸੇ ਨੂੰ ਵੀ, ਇਹ ਵੀ ਤੁਹਾਨੂੰ ਮੈਂ ਦੱਸਤਾ। ਕੋਈ ਅਫਸਰ ਹੋਵੇ, ਕੋਈ ਵੱਡਾ ਤੋਂ ਵੱਡਾ ਲੀਡਰ ਹੋਵੇ, ਇਹ ਬਖਸ਼ਿਆ ਨਹੀਂ ਜਾਏਗਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਜੇ ਉਹ ਸ਼ਾਮਿਲ ਹੋਏਗਾ, ਚਾਹੇ ਸਾਡੀ ਪਾਰਟੀ ਦੇ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਇਹਨਾਂ ਨੂੰ ਪਰਮਾਤਮਾ ਜੀ ਬਖਸ਼ਿਸ਼ ਨਹੀਂ ਕਰੇਗਾ ਜੀ। ਜੀ ਗਿਲਜੀਆਂ ਸਾਹਿਬ, ਕਦੇ ਤੁਸੀਂ ਆਪ ਪਰਸਨਲੀ, ਕਿਉਂਕਿ ਤੁਸੀਂ 3 ਵਾਰੀਆਂ ਦੇ MLA ਹੋ, ਤੁਸੀਂ ਕਦੇ CM ਸਾਹਿਬ ਨਾਲ ਬੈਠ ਕੇ ਇਕੱਲੇ ਜਾਂ ਆਪਦੇ ਗਰੁੱਪਸ ਦੇ ਨਾਲ ਕਦੇ ਬੈਠ ਕੇ CM ਸਾਹਿਬ ਨਾਲ ਕੀਤੀ ਹੈ ਕਿ ਅਸੀਂ ਜੋ ਵਾਅਦੇ ਲੈ ਕੇ ਮੈਦਾਨ 'ਚ ਆਏ ਸੀਗੇ, ਪੰਜਾਬ ਦੀ ਜਿਹੜੀ ਜਨਤਾ ਹੈ, ਪੰਜਾਬ ਦੀ ਜਿਹੜੀ ਪਬਲਿਕ ਹੈ, ਉਹਨਾਂ ਨੇ ਤੁਹਾਨੂੰ ਕੁਰਸੀਆਂ 'ਤੇ ਬਿਠਾਇਆ, ਉਹਨਾਂ ਨੇ ਤੁਹਾਨੂੰ ਮੰਤਰੀ ਬਣਾਇਆ, ਚੀਫ ਮਿਨਿਸਟਰ ਬਣਾਇਆ, ਮੁੱਖ ਮੰਤਰੀ ਬਣਾਇਆ,
ਗੱਲ ਆਪਾਂ ਕਿਸੇ ਦੇਖੋ ਮੈਂ ਡਰੱਗ ਮਾਫੀਆ ਦੀ ਮੈਂ ਛੱਡਤੀ ਇੱਕ ਵਾਰੀ, ਪਰਮਾਤਮਾ ਕਰੇ ਉਹ ਵੀ ਉਹਨੂੰ ਵੀ ਠੱਲ ਪਵੇ ਰੇਕ। ਮੈਂ ਗੱਲ ਜਿਹੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਈ ਦੀ, ਕਦੇ ਤੁਸੀਂ ਬੈਠ ਕੇ ਉਹਨਾਂ ਨੂੰ ਕਿਹਾ ਕਿ ਸਰ ਟਾਈਮ ਬਹੁਤ ਟੱਪਦਾ ਜਾਂਦਾ ਹੈ, ਲੋਕ ਹੁਣ ਤੁਸੀਂ 2022 ਦੀਆਂ ਚੋਣਾਂ ਆ ਰਹੀਆਂ, ਤੁਸੀਂ ਫੇਰ ਫੀਲਡ ਦੇ ਵਿੱਚ ਜਾਣਾ, ਪਿੰਡਾਂ 'ਚ ਜਾਣਾ, ਸ਼ਹਿਰਾਂ 'ਚ ਜਾਣਾ, ਤੁਸੀਂ ਕੀ ਆਨਸਰ ਦਿਓਗੇ ਉਹਨਾਂ ਨੂੰ, ਇਹ ਪੁੱਛੀ ਗੱਲ ਕਦੇ ਬਹਿ ਕੇ? ਹਾਂ ਪੁੱਛਿਆ, ਹੁਣ ਹੋਈ ਗੱਲ ਜੀ, ਹੁਣ ਹੋਈ ਹੈ। ਦੇਖੋ ਪਹਿਲਾਂ ਵੀ ਅਸੀਂ ਇਹਦੇ 'ਤੇ ਕਾਫੀ MLA ਨੇ, ਵਿਧਾਨ ਸਭਾ ਦੇ ਵਿੱਚ ਵੀ ਸਾਡੇ ਕਾਫੀ ਵੀ ਵਜ਼ੀਰਾਂ ਨੇ ਝੋਲੀ ਅੱਡ ਕੇ ਇਹ ਗੱਲ ਕੀਤੀ ਸੀ ਕਿ CM ਸਾਹਿਬ ਇਸ 'ਤੇ ਗੌਰ ਕਰੋ, ਬੇਅਦਬੀ ਹੋਈ ਹੈ, ਇਸ 'ਤੇ ਆਪਾਂ ਨੂੰ ਇਨਸਾਫ ਦੇਣਾ ਚਾਹੀਦਾ। ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋਈ ਹੈ, ਸਾਰੇ ਲੋਕਾਂ ਨੇ ਕੀਤੀ, ਸਾਡੀ ਸਾਰੀ ਪਾਰਟੀ ਦੇ ਸਾਰੇ ਲੀਡਰ MLA ਮੰਤਰੀਆਂ ਨੇ ਗੱਲ ਕੀਤੀ। ਉਹ ਕਿਤੇ ਨਾ ਕਿਤੇ ਗੜਬੜ ਤਾਂ ਹੈ। ਦੇਖੋ ਬਾਕੀ ਹੁਣ ਵੀ ਪਰਸੋਂ ਮੀਟਿੰਗ ਹੋਈ ਸਾਡੀ, ਦੁਆਬੇ ਦੇ ਸਾਰੇ MLA ਗਏ ਸੀ, ਅਸੀਂ ਸਾਰਿਆਂ ਨੇ ਬੇਨਤੀ ਕੀਤੀ ਕਿ CM ਸਾਹਿਬ ਇਹ ਜ਼ਰੂਰੀ ਹੈ ਕਿ ਇਹ ਜਿਹੜੀ ਬੇਅਦਬੀ ਦੀ ਗੱਲ ਹੈ ਕਿ ਬਾਦਲਾਂ ਨੇ ਉਦੋਂ ਕੀਤਾ ਸੀ 2015 ਦੇ ਵਿੱਚ, ਅਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਸਬਕ ਖਾਇਆ ਸੀ ਕਿ ਕਿਤੇ ਸਾਨੂੰ ਵੀ ਨਾ ਇਹ ਰਸਤੇ ਪਾ ਦਿਓ ਕਿ ਅਸੀਂ ਚੰਗੇ ਭਲੇ ਲੋਕ ਵਿੱਚ ਵਿਚਰਨ ਵਾਲੇ ਲੋਕ, ਲੋਕਾਂ ਦੇ ਕੰਮ ਕਰਨ ਵਾਲੇ, ਜੋ ਡੱਬਾ ਘਰ ਦਾ ਰੋਟੀ ਦਾ ਰੱਖਿਆ ਨਾਲ, ਆਪਣੀਆਂ ਘਰ ਦੀਆਂ ਰੋਟੀਆਂ ਖਾਣ ਵਾਲੇ ਲੋਕ, ਜੇ ਬੇਅਦਬੀ ਦੇ ਮਾਮਲੇ ਦੇ ਵਿੱਚ ਅਸੀਂ ਵੀ ਨਾ ਲੁੱਟ ਕੇ ਜਾਈਏ ਕਿਤੇ। ਗੱਲ ਫਿਰ ਉਹ ਬਹੁਤ ਦੇਰ ਹੋ ਗਈ ਗਿਲਜੀਆਂ ਸਾਹਿਬ, ਮੈਨੂੰ ਇੱਕ, ਮੈਂ ਹਰੇਕ ਬੰਦੇ ਨੂੰ ਪੁੱਛਦਾ ਹੁੰਦਾ ਜਿਹੜੇ ਲੀਡਰ ਹੈ ਚਾਹੇ ਕਿਸੇ ਪਾਰਟੀ 'ਚੋਂ, ਜਦੋਂ ਦੋ ਕਮਿਸ਼ਨ ਜਸਟਿਸ ਜੋਰਾ ਸਿੰਘ, ਚਲੋ ਉਹਨੂੰ ਛੱਡ ਦਿੰਦੇ ਕਿਉਂਕਿ ਉਹ ਪੁਰਾਣੀ ਸਰਕਾਰ ਦੇ ਟਾਈਮ ਸੀ, ਉਸ ਤੋਂ ਬਾਅਦ ਜਸਟਿਸ ਰਣਜੀਤ ਸਿੰਘ ਦੇ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਗਈ ਸੀ ਬਣ ਕੇ, ਉਸ ਤੋਂ ਬਾਅਦ ਕੀ ਜ਼ਰੂਰਤ ਸੀ ਸਿੱਟ ਬਿਠਾਉਣ ਦੀ? ਆਪਾਂ ਸਿੱਟ ਦੇ ਖਿਲਾਫ਼ ਨਹੀਂ ਹੈ, ਬੜੇ ਇਮਾਨਦਾਰ ਦੱਸਿਆ ਜੀ, ਉਹਨੇ ਪੜ੍ਹ ਕੇ ਵੀ ਸੁਣਾਈ ਹੈ ਜੀ, ਉਹਨੇ ਜੋ ਫੈਸਲਾ ਕੀਤਾ ਉਹ ਸਹੀ ਹੈ ਬਿਲਕੁਲ। ਜਸਟਿਸ ਰਣਜੀਤ ਸਿੰਘ ਨੇ ਕੋਈ ਲੁਕੀ ਛੁਪੀ ਗੱਲ ਨਹੀਂ, ਉਹਨੇ ਪੂਰਾ ਇਨਸਾਫ ਦੀ ਗੱਲ ਕੀਤੀ, ਉਹਦੀ ਉਹਦੀ ਜੋ ਉਹਨੇ ਫਾਈਂਡਿੰਗ ਦਿੱਤੀ ਹੈ ਉਹ ਸਾਰੀ ਉਹਨੇ ਸੁਣਾਈ ਹੈ। ਜਸਟਿਸ ਰਣਜੀਤ ਸਿੰਘ ਜੇ ਬਹੁਤ ਵਧੀਆ ਫੈਸਲਾ ਕੀਤਾ ਸੀ, ਅੱਗੇ ਕਿਤੇ ਕਿਤੇ ਕਮੀਆਂ ਜੀ, ਕਿੱਥੇ ਹੋਈਆਂ ਕਮੀਆਂ, ਅਫਸਰਾਂ 'ਚ ਕਮੀਆਂ ਨੇ, ਸਰਕਾਰ 'ਚ ਕਮੀ ਹੈ, ਕਿੱਥੇ ਕਿਤੇ ਕਮੀ ਹੈ, ਆਪੇ ਇਹਦਾ ਖਨਿਆਜਾ ਤਾਂ ਭੁਗਤਣਾ ਹੀ ਪੈਣਾ ਸਾਰਿਆਂ ਨੂੰ ਜੀ। ਗਿਲਜੀਆ ਸਾਹਿਬ, ਫਿਰ ਸਿੱਟ ਬਣਾਉਣ ਦੀ ਕੀ ਲੋੜ ਸੀ? ਤੁਸੀਂ ਕਦੇ CM ਸਾਹਿਬ ਨਾਲ ਗੱਲ ਕੀਤੀ ਕਿ ਜੇ ਜਸਟਿਸ ਰਣਜੀਤ ਸਿੰਘ? ਮੈਂ ਜੀ ਕਿਹਾ ਸਿੱਟ ਬਣੀ ਹੈ ਜੀ, ਸਿੱਟ ਬਣੀ ਗਈ ਹੈ, ਸਿੱਟ ਨੂੰ ਵੀ ਕਾਫੀ ਸਮਾਂ ਹੋ ਗਿਆ ਜੀ, ਕਾਫੀ ਲੰਮਾ ਸਮਾਂ ਹੋ ਗਿਆ ਸਿੱਟ ਨੂੰ, ਸਿੱਟ ਦਾ ਤਾਂ ਸਾਰਾ ਬੇੜਾ ਗਰਕ ਹੋਇਆ ਜੀ, ਸਿੱਟ ਨੇ ਤੇ ਜੇ ਆਪਾਂ ਗੌਰ ਨਹੀਂ ਕੀਤੀ, ਸਿੱਟ ਨੇ ਸਾਰਾ ਨੁਕਸਾਨ ਕੀਤਾ, ਕੁਛ ਅਫਸਰ ਐਨ ਹੋ ਗਿਆ, ਕੋਈ ਦਾਏ ਹੋ ਗਿਆ, ਕੋਈ ਬਾਏ ਹੋ ਗਿਆ, ਕਿੱਧਰ ਖੁੱਲ ਗਿਆ, ਅਤੇ ਉਹਦੇ ਨਾਲ ਨੁਕਸਾਨ ਹੋ ਗਿਆ। ਅਤੇ ਫਿਰ ਉਦੋਂ ਤੁਸੀਂ ਜਦੋਂ 3-4 ਬੰਦੇ ਛੱਡ ਕੇ ਸਿੱਟ ਤੋਂ ਚਲੇ ਗਏ ਸੀ, ਉਦੋਂ ਤੁਸੀਂ ਇਕੱਠੇ ਹੋ ਕੇ CM ਸਾਹਿਬ ਨੂੰ ਕਿਹਾ ਨਹੀਂ ਕਿ ਜਾਂ ਤਾਂ ਨਵੀਂ ਸਿੱਟ ਬਣਾਓ? ਕਿਹਾ ਜੀ, ਕਿਹਾ ਜੀ, ਕਿਹਾ, ਠੀਕ ਹੈ, ਵਾਰ ਵਾਰ ਕਹਿ ਰਿਹਾ ਜੀ, ਵਾਰ ਵਾਰ ਕਹਿ ਰਿਹਾ ਜੀ, ਵਾਰ ਵਾਰ ਬੇਨਤੀ ਫਰਿਆਦ ਕਰ ਰਿਹਾ ਜੀ, ਝੋਲੀ ਅੱਡ ਕੇ ਕਰ ਰਿਹਾ, ਅੱਜ ਵੀ ਕਰ ਰਿਹਾ ਜੀ। ਜੀ ਗਿਲਜੀਆ ਸਾਹਿਬ, ਆਪਾਂ ਨੂੰ ਛੋਟੀ ਜਿਹੀ ਬ੍ਰੇਕ ਲੈਣੀ ਪੈ ਰਹੀ ਹੈ, ਤੁਸੀਂ ਹੋਲਡ 'ਤੇ ਰਹੋ ਅਤੇ ਆਪਾਂ ਬ੍ਰੇਕ ਤੋਂ ਬਾਅਦ ਮਿਲਦੇ ਹਾਂ। ਦਰਸ਼ਕ ਹੋਏ ਨੇ ਸਰਦਾਰ ਸੰਗਤ ਸਿੰਘ ਗਿਲਜੀਆਂ, MLA ਹਲਕਾ ਉਰਮੁਰ ਟਾਂਡਾ ਤੋਂ। ਆਪਾਂ ਹੋਰ ਕੁਐਸਚਨ ਦੇ ਆਨਸਰ ਉਹਨਾਂ ਤੋਂ ਲੈਂਦੇ ਹਾਂ, ਤੁਸੀਂ ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਦਰਸ਼ਕੋ, ਫਿਰ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਆਪਣੇ ਨਾਲ ਜੁੜੇ ਹੋਏ ਨੇ ਸਰਦਾਰ ਸੰਗਤ ਸਿੰਘ ਗਿਲਜੀਆਂ, MLA ਉਰਮੁਰ ਟਾਂਡਾ ਪੰਜਾਬ। ਗਿਲਜੀਆਂ ਸਾਹਿਬ, ਆਪਾਂ ਦੋ ਕੁਐਸਚਨ ਇਸ ਸੈਗਮੈਂਟ 'ਚ ਹੋਰ ਕਰਨੇ ਆ, ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਉਹਦੇ 'ਚ, ਮੈਂ ਹਰੇਕ ਨੂੰ ਪੁੱਛਦਾ ਨਾ, ਕਿਉਂਕਿ ਮੈਨੂੰ ਹੈ ਕਿ ਕਿਸੇ ਵੀ ਧਰਮ ਗ੍ਰੰਥ ਦੀ, ਆਪਾਂ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਉਹਨਾਂ ਭਾਵਨਾਵਾਂ ਜੁੜੀਆਂ ਹੁੰਦੀਆਂ, ਔਰ ਤੁਸੀਂ ਦੇਖ ਲਓ ਵੀ ਨਾਨਕ ਨਾਮ ਲੇਵਾ ਸੰਗਤ ਕਿੰਨੀ ਹੈ, ਅਤੇ ਹਰ ਬੰਦਾ ਉਸ ਤਰਫ ਦੇਖ ਰਿਹਾ ਹੈ। ਸਾਨੂੰ ਨਹੀਂ ਪਤਾ, ਇਹ ਕੋਰਟ ਦਾ ਕੰਮ ਹੈ, ਦੋਸ਼ੀ ਠਹਿਰਾਉਣਾ, ਅਸੀਂ ਕਿਸੇ 'ਤੇ ਪਿੰਨ ਪੁਆਇੰਟ ਨਹੀਂ ਕਰ ਰਹੇ। ਮੇਰਾ ਕੁਐਸਚਨ ਇਹ ਹੈ ਕਿ ਜੋ ਹੋਇਆ ਸੋ ਹੋਇਆ, ਹੁਣ ਇਸ ਟਾਈਮ ਮਾਣਯੋਗ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਜਿਹੜੀ ਸਿੱਟ ਹੈ ਜਿਹੜੀ ਉਹ ਡਿਸਮਿਸ ਕਰ ਦਿੱਤੀ ਹੈ ਬਿਲਕੁਲ, ਉੱਥੇ ਕਿੰਤੂ ਪਰੰਤੂ ਉਹ ਤਾਂ ਕੋਰਟ ਨੇ ਕਰ ਹੀ ਦਿੱਤੀ, ਦੋ ਚੀਜ਼ਾਂ ਵੱਜਦੀਆਂ, ਔਰ ਉਹ ਕਈ ਦਿਨ ਹੋ ਗਏ, ਕੋਈ ਐਕਸ਼ਨ ਨਹੀਂ, ਜਾਂ ਤਾਂ ਸੁਪਰੀਮ ਕੋਰਟ ਪ੍ਰੋਸੀਡ ਕਰੋ, ਗੌਰਮੈਂਟ ਜਾਂ ਤਾਂ ਸੁਪਰੀਮ ਕੋਰਟ ਜਾਵੇ ਜਾਂ ਨਵੀਂ ਸਿੱਟ ਬਣਾ ਕੇ ਉਹਨਾਂ ਨੂੰ ਟਾਈਮਲਾਈਨ ਦੇਵੇ ਕਿ 30-40 ਦਿਨਾਂ 'ਚ ਤੁਸੀਂ ਆਪਦੀ ਰਿਪੋਰਟ ਪੇਸ਼ ਕਰੋ, ਉਹ ਹਾਲੇ ਤਾਈਂ ਕਿਉਂ ਨਹੀਂ ਹੋਇਆ ਜੀ? ਹੋ ਰਿਹਾ ਜੀ, ਉਹ ਹੋ ਰਿਹਾ, ਉਹਦੇ ਬਾਰੇ ਚੱਲ ਰਹੀਆਂ ਮੀਟਿੰਗਾਂ, ਉਹਦੇ ਬਾਰੇ ਫੈਸਲਾ, ਅਸੀਂ ਦੇਖੋ ਸੁਪਰੀਮ ਕੋਰਟ ਜਾਵਾਂਗੇ, ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੋਵਿਡ ਚੱਲ ਰਿਹਾ ਜੀ, ਉਹਦੇ ਵਿੱਚ ਲੰਬੀ ਡੇਟ ਪਾ ਦੇਣਗੇ, ਸਾਡਾ ਟਾਈਮ ਲੰਘ ਜਾਏਗਾ, ਅਤੇ ਇਸ ਕਰਕੇ ਅਸੀਂ ਸੋਚਿਆ ਕਿ ਸਿੱਟ ਨਵੀਂ ਬਣ ਰਹੀ ਹੈ, CM ਅੱਗੇ, CM ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਤੁਸੀਂ ਨਵੀਂ ਸਿੱਟ ਬਣਾ ਕੇ ਇਹਨੂੰ ਟਾਈਮ ਬਾਊਂਡ ਕਰੋ, ਘੱਟ ਘੱਟ ਤੋਂ 2 ਮਹੀਨਿਆਂ ਦੇ ਵਿੱਚ ਇਹਦਾ ਫੈਸਲਾ ਕਰੋ। ਅਤੇ ਤੁਸੀਂ 2 ਮਹੀਨਿਆਂ ਦਾ ਟਾਈਮ, ਮਤਲਬ? ਹਾਂਜੀ ਹਾਂਜੀ ਹਾਂਜੀ, ਠੀਕ ਹੈ, 2 ਮਹੀਨੇ, ਹਾਂਜੀ ਠੀਕ ਹੈ। ਗੁਲਜੀਤ ਸਾਹਿਬ, ਆਪਾਂ ਇਸ ਚੀਜ਼ ਨੂੰ ਆਸੇ ਰੱਖ ਦਿੰਦੇ, ਹੁਣ ਆਪਾਂ ਦੂਸਰੇ ਕੁਐਸਚਨ ਵੱਲ ਚੱਲਦੇ ਹਾਂ, ਕਿਸਾਨ ਅੰਦੋਲਨ ਦੇ ਵਿੱਚ।
ਬਹੁਤ ਭਾਰਤੀ ਜਨਤਾ ਪਾਰਟੀ ਦੇ ਮਾਣਯੋਗ ਵੱਡੇ ਵੱਡੇ ਨੇਤਾ ਇਹ ਕਹਿ ਰਹੇ ਨੇ ਕਿ ਜਦੋਂ ਸ਼ੁਰੂ ਹੋਇਆ ਸੀ ਕੰਮ, ਡਰਾਫਟ ਬਣਨਾ ਸ਼ੁਰੂ ਹੋਇਆ ਸੀ ਇਸ ਤਿੰਨ ਕਾਨੂੰਨਾਂ ਦੇ ਬਾਰੇ, ਉਸ ਟਾਈਮ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਕੈਪਟਨ ਅਮਰਿੰਦਰ ਸਿੰਘ ਜੀ ਉਸ ਕਮੇਟੀ ਦੇ ਵਿੱਚ ਸਨ। ਤਾਂ ਹੁਣ ਇਸ ਟਾਈਮ ਆਪਾਂ ਉਹਨਾਂ ਕਾਨੂੰਨਾਂ ਦੀ ਰੱਜ ਕੇ ਜੋ ਹੈ ਨਿਖੇਧੀ ਕਰ ਰਹੇ ਹਾਂ, ਔਰ ਆਪਣੇ ਕਿਸਾਨ ਭਰਾ ਦਿੱਲੀ ਦੀ ਬਰੂਹਾਂ 'ਤੇ ਬੈਠਿਆਂ ਨੂੰ 5 ਮਹੀਨੇ ਤੋਂ ਉੱਪਰ ਹੋ ਗਿਆ ਔਰ 350 ਕਿਸਾਨ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ। ਮੇਰਾ ਗਿਲਜੀਤ ਸਾਹਿਬ ਤੁਹਾਡੇ ਤੋਂ ਕੁਐਸਚਨ ਇਹ ਹੈ ਕਿ ਸਾਨੂੰ ਨਹੀਂ ਪਤਾ ਕੈਪਟਨ ਸਾਹਿਬ ਉਸ ਕਮੇਟੀ 'ਚ ਸੀਗੇ ਕਿ ਨਹੀਂ ਸੀਗੇ, ਜੇ ਸੀਗੇ ਤਾਂ ਤੁਸੀਂ ਉਹਨੂੰ ਐਕਸਪਲੇਨ ਕਰੋ ਅਤੇ ਉੱਥੇ ਉਹਨਾਂ ਨੇ ਉਸ ਨੂੰ ਨਕਾਰਿਆ ਕਿਉਂ ਨਹੀਂ ਉਸ ਟਾਈਮ ਹੀ। ਦੇਖੋ ਜੀ, ਮੈਂਬਰ ਪਾਇਆ ਗਿਆ ਪਰ ਪੁੱਛਿਆ ਨਹੀਂ ਗਿਆ, ਮੈਂਬਰ ਪਾਇਆ ਗਿਆ ਪਰ ਪੁੱਛਿਆ ਨਹੀਂ ਗਿਆ, ਮੌਕੇ 'ਤੇ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੂੰ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ। ਜਦੋਂ ਕਿ ਪੰਜਾਬ ਖੇਤੀਬਾੜੀ ਸੂਬਾ ਹੈ, 60% ਭੰਡਾਰ ਜਿਹੜਾ ਪੰਜਾਬ ਇਕੱਲਾ ਭਰਦਾ ਜੀ ਦੇਸ਼ ਨੂੰ, ਅਤੇ ਸਾਡੇ ਨੂੰ ਸੂਬੇ ਨੂੰ ਜਦੋਂ ਕਾਨੂੰਨ ਬਣਨ ਲੱਗਿਆ ਪੁੱਛਿਆ ਨਾ ਜਾਵੇ, ਐਵੇਂ ਕਾਗਜ਼ਾਂ ਦੇ ਵਿੱਚ ਜਿੱਦਾਂ ਰਾਜ ਸਭਾ 'ਚ ਪਾਸ ਹੋਇਆ ਨਾ ਜੀ, ਕਹਿੰਦੇ ਰੌਲਾ ਪਾਉਂਦੇ ਆ, ਰਾਜ ਸਭਾ 'ਚ ਇਹਨਾਂ ਕੋਲ ਬਹੁਮਤ ਨਹੀਂ ਸੀ, ਇਹਨਾਂ ਧੱਕੇ ਨਾਲ ਪਾਸ ਕਰਾਇਆ ਬਿੱਲ, ਇਸੇ ਸਾਡੇ ਮੁੱਖ ਮੰਤਰੀ ਨੂੰ ਇਹਨਾਂ ਪੁੱਛਿਆ ਨੇ, ਇਹਨਾਂ ਸਾਡੇ ਮੁੱਖ ਮੰਤਰੀ ਨੂੰ ਮੈਂਬਰ ਜ਼ਰੂਰ ਪਾਇਆ ਪਰ ਪੁੱਛਿਆ ਨਹੀਂ ਗਿਆ ਜੀ। ਜੀ ਗਿਲਜੀਆ ਸਾਹਿਬ, ਮੈਂ ਕੈਪਟਨ ਸਾਹਿਬ ਦੀ ਇੱਕ ਸਟੇਟਮੈਂਟ ਦੇਖ ਰਿਹਾ ਸੀ, ਉਹ ਕਹਿੰਦੇ ਕਿ ਪਾਇਆ ਸੀਗਾ ਪਰ ਜਦੋਂ ਮੀਟਿੰਗ ਲਈ ਅਫੀਸ਼ੀਅਲ ਮੀਟਿੰਗ ਸੱਦੀ ਲਈ ਉਹ ਬਿਜੀ ਸੀ ਤਾਂ ਉਹਨਾਂ ਨੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਭੇਜਿਆ ਸੀ। ਮੈਂ ਜਿਹੜੀ ਗੱਲ ਉਹੀ ਗੱਲ ਹੋ ਗਿਆ, ਜਦੋਂ ਦੇਖੋ ਇਹ ਥੋੜ੍ਹੀ ਇੱਕ, ਜੇ ਤੁਸੀਂ ਇੱਡੀ ਵੱਡੀ ਕਿਸਾਨੀ ਹੈ ਪੰਜਾਬ ਦੀ, 60% ਦੇਸ਼ ਦੇ ਨਾਲ ਅਨਾਜ 'ਚ ਪਾਉਂਦਾ ਹਿੱਸਾ ਪੰਜਾਬ ਜੀ, ਅਤੇ ਤੁਸੀਂ ਅਗਲੇ ਜਿੱਦਣ ਤੁਸੀਂ ਬਣਾਉਣਾ ਉਹਨੂੰ 10 ਦਿਨ ਦਾ ਟਾਈਮ ਦਿਓ, 2-4 ਦਿਨ ਦਾ ਟਾਈਮ ਦਿਓ ਕਿ ਸੀਐਮ ਸਾਹਿਬ ਦੱਸੋ, ਸੀਐਮ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੇ, ਖੇਤੀਬਾੜੀ ਸੂਬਾ ਹੈ, ਇਹ ਥੋੜ੍ਹੀ ਗੱਲ ਕਿ ਤੁਸੀਂ ਮੌਕੇ 'ਤੇ ਆ ਕੇ ਕਹੋ ਸੀਐਮ ਸਾਹਿਬ ਤੁਹਾਡੀ ਅੱਜ ਮੀਟਿੰਗ ਹੈ ਜੀ ਆਓ। ਸੀਐਮ ਸਾਹਿਬ ਕੋਲ ਟਾਈਮ ਨਹੀਂ ਸੀ, ਉਹਨਾਂ ਨੇ ਮਨਪ੍ਰੀਤ ਨੂੰ ਭੇਜਤਾ, ਮਨਪ੍ਰੀਤ ਨੂੰ ਕਿਸੇ ਨੇ ਉਹਨਾਂ ਬੋਲਣ ਨਹੀਂ ਦਿੱਤਾ ਜੀ ਉੱਥੇ, ਉਹਦੇ ਉਹਨਾਂ ਨੇ ਪਹਿਲਾਂ ਪਲਾਨਿੰਗ ਬਣਾਈ ਸੀ ਸਾਰੀ। ਇਸ ਕਰਕੇ ਸਾਡੀ ਇਹਦੇ ਵਿੱਚ ਪਾਰਟੀ ਦਾ ਇੱਕ ਪੈਸਾ ਦੋਸ਼ ਨੇ ਜੀ, ਅਸੀਂ ਕਾਨੂੰਨਾਂ ਦੇ ਖਿਲਾਫ਼ ਹਾਂ, ਅੱਜ ਵੀ ਖਿਲਾਫ਼ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਖਿਲਾਫ਼ ਹਾਂ, ਸਾਡਾ ਮੁੱਖ ਮੰਤਰੀ ਵੀ ਖਿਲਾਫ਼ ਹੈ, ਸਾਡੀ ਸਾਰੀ ਪੰਜਾਬ ਦੀ ਸਰਕਾਰ ਵੀ ਖਿਲਾਫ਼ ਹੈ, ਅਸੀਂ ਕਿਸਾਨਾਂ ਦੇ ਨਾਲ ਹਾਂ। ਅਤੇ ਗਿਲਜੀਤ ਸਾਹਿਬ, ਕਦੇ ਤੁਸੀਂ ਇਕੱਠੇ ਹੋ ਕੇ MLAs ਨੇ ਜਾਂ ਚੀਫ ਮਿਨਿਸਟਰ ਸਾਹਿਬ ਕੋਲ ਕਦੇ ਗਏ ਹੋ ਕਿ ਆਪਾਂ ਨੂੰ ਵੀ, ਹਾਲਾਂਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਹੈ ਕਿ ਸਾਡੇ ਵਿੱਚ ਪੋਲੀਟੀਸ਼ੀਅਨਸ ਨਾ ਆਉਣ, ਆਉਣ ਤਾਂ ਸਿਰਫ ਤੇ ਕਿਸਾਨ ਬਣ ਕੇ ਆਉਣ ਪਿੱਛੇ ਬਹਿ ਜਾਣ, ਅਤੇ ਕਦੇ ਤੁਸੀਂ ਕੋਸ਼ਿਸ਼? ਅਸੀਂ ਗਏ ਹਾਂ ਜੀ, ਪਿੱਛੇ ਪੜ ਕੇ ਬੈਠੇ ਰਹੇ, ਮੈਂ ਗਿਆ ਧਰਨਿਆਂ ਦੇ ਵਿੱਚ, ਖੁਦ ਗਿਆ ਜੀ ਮੈਂ, ਆਪ ਮੇਰੀ ਇੱਥੇ ਬੱਸ ਗਈ ਹੈ ਦਿੱਲੀ ਦੇ ਧਰਨਿਆਂ 'ਚ, ਮੈਂ ਐਸ ਬੱਸ ਪਾਈ ਜੀ, ਉਹ ਉੱਥੇ ਰਹਿ ਕੇ ਆਈ ਹੈ, 2 ਵਾਰੀ ਬੱਸ ਮੇਰੀ ਗਈ ਉੱਥੇ, ਮੈਂ ਖੁਦ ਆਪ ਉੱਥੇ, ਅਸੀਂ ਉੱਥੇ ਗਏ ਹਾਂ ਜੀ, ਅਸੀਂ ਖੁਦ ਕਿਸਾਨ ਹਾਂ ਜੀ, ਖੇਤੀ ਕਰਦੇ ਹਾਂ। ਬਿਲਕੁਲ ਬਿਲਕੁਲ ਗਿਲਜੀਤ ਸਾਹਿਬ, ਹੁਣ ਆਉਣ ਵਾਲਾ ਵਕਤ ਕੀ ਦੱਸ ਰਿਹਾ, ਕਦੋਂ ਤੱਕ ਕੋਈ ਚੰਗੀ ਖਬਰ ਮਿਲੂਗੀ ਜੀ? ਮਿਲੇਗੀ, ਕੋਈ ਘਬਰਾਓ ਨਾ, ਅਤੇ ਕਿਸਾਨੀ ਅੰਦੋਲਨ ਖਤਮ ਨਹੀਂ ਹੋਏਗਾ। ਦੇਖੋ ਗੱਲ ਇਹ ਕਿ ਇਹਨੇ ਨੇ ਦੇਸ਼ ਦਾ ਜਿਹੜਾ ਸੂਬਾ ਸੀ, 1 ਨੰਬਰ ਦਾ ਸੂਬਾ ਸਾਡਾ, ਖੇਤੀਬਾੜੀ ਸੂਬਾ ਪ੍ਰਧਾਨ ਹੈ ਜੀ, ਸਾਰੇ ਦੇਸ਼ ਨੂੰ ਅੰਨ ਖਵਾਉਂਦਾ ਸੀ, ਅੱਜ ਇਹਨਾਂ ਨੇ ਸਾਡੇ ਸੂਬੇ ਨੂੰ ਬਿਹਾਰ ਵਰਗਾ ਕਰਨਾ ਚਾਹੁੰਦੇ ਆ, ਯੂਪੀ ਦੇ ਬਿਹਾਰ ਵਰਗਾ, ਇਹ ਮੋਦੀ ਦੀ ਪਲਾਨ ਹੈ ਜੀ, ਪਰ ਇਹ ਇੱਦਾਂ ਹੋਣ ਨਹੀਂ ਦਿੱਤਾ ਜਾਏਗਾ, ਕਿਉਂ ਨਾ ਕੁਛ ਵੀ ਕਰਨਾ ਪਿਆ, ਸਾਡੇ ਕਿਸਾਨ ਜਿਹੜੇ ਮੇਰੇ ਵੀਰ ਬੈਠੇ ਨੇ, 350 ਕਿਸਾਨ ਮਰ ਗਿਆ ਸਾਡਾ, ਅਤੇ ਉਹਨਾਂ ਦਾ ਕਸੂਰ ਕੋਈ ਨਹੀਂ ਸਰ, ਉਹ ਕਹਿੰਦੇ ਨੇ ਸਾਡੀ MSP ਜਿਹੜੀ ਅੱਜ ਤੋਂ 4 ਸਾਲ ਪਹਿਲਾਂ 4 ਸਾਲ ਦੇ ਵਿੱਚ ਲਾਗੂ ਹੋਈ ਸੀ, ਅਸੀਂ ਉਹੀ ਮੰਗ ਰਹੇ ਹਾਂ, ਕੁਛ ਨਹੀਂ ਮੰਗ ਰਹੇ ਜੀ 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 ਇਹਦੇ ਬਾਣੀਆਂ ਡਾਣੀਆਂ ਅੱਗੇ ਵਿਕਿਆ ਜੀ, ਵਿਕਿਆ ਆਦਮੀ ਵਿਕਿਆ, ਇਹਦੇ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਛ ਦੇਸ਼ ਦਾ ਲੁਟਾ ਤਾ ਜੀ, ਰੇਲਾਂ ਦੇ ਤੀਆਂ, ਹਵਾਈ ਜਹਾਜ਼ ਦੇ ਤੇ, ਏਅਰਪੋਰਟ ਵੇਚਤੇ ਨੇ, ਇਹਦੇ ਕਰ ਕੀ ਰਿਹਾ, ਇਹਦੇ ਰਹਿ ਗਿਆ ਕਿਤੇ 2-4 ਸਾਲ, ਅਤੇ ਮੇਰੇ ਖਿਆਲ ਦੇਸ਼ ਨੂੰ ਗਹਿਣੇ ਪਾ ਜਾਏਗਾ ਜੀ, ਇਹਦੇ ਗਹਿਣੇ ਪਾ ਕੇ ਜਾਏਗਾ ਦੇਸ਼ ਜੀ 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 ਗਿਲਜੀਤ ਸਾਹਿਬ, 2022 ਦੀਆਂ ਇਲੈਕਸ਼ਨਾਂ ਕੋਲ ਆ ਰਹੀਆਂ ਨੇ, ਇਸ ਟਾਈਮ ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ ਔਰ ਕਿੱਥੇ ਤੱਕ ਤੁਸੀਂ ਸਕਸੈਸ ਦੇਖ ਰਹੇ ਹੋ? ਦੇਖੋ ਜੀ, ਗੱਲ ਇੱਦਾਂ ਹੈ ਕਿ ਸਾਡੇ, ਦੇਖੋ ਗੱਲ ਬੜੀ, ਸਾਡੇ ਕੋਈ ਕਮੀਆਂ ਹੈ ਨੇ, ਅਸੀਂ ਮੰਨਦੇ ਹਾਂ, ਸਾਡੇ ਲੀਡਰਾਂ ਦੀ ਲੜਾਈ, ਉਹਦਾ ਲੜਾਈ ਦਾ ਸਾਡੇ ਦਿੱਲੀ ਵਾਲਿਆਂ ਨੂੰ ਜਲਦੀ ਫੈਸਲਾ ਕਰਨਾ ਚਾਹੀਦਾ, ਇਹ ਲੜਾਈ ਨੂੰ ਨਿਬੇੜਨੀ ਚਾਹੀਦੀ, ਜਿਹੜੀ ਲੜਾਈ ਹੈ ਨਾ ਲੀਡਰਾਂ ਦੀ, ਇਹ ਸਾਡੀ ਨਿਬੜਨੀ ਚਾਹੀਦੀ ਹੈ, ਜੇ ਸਾਡੀ ਲੜਾਈ ਬਿਲਕੁਲ ਟਾਈਮ 'ਤੇ ਹੁਣ ਨਿਬੜ ਜਾਏਗੀ, ਅਸੀਂ ਕੁਛ ਕਰ ਜਾਵਾਂਗੇ, ਅਤੇ ਕੋਈ ਇੱਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ, 22 ਦੇ ਵਿੱਚ ਅਸੀਂ ਫਿਰ ਸਰਕਾਰ ਬਣਾਵਾਂਗੇ, ਅਸੀਂ ਜਿਹੜੇ ਸਾਡੇ 2-3 ਕੰਮ ਨੇ, ਬੇਅਦਬੀ ਦਾ ਹੋਇਆ ਗੁਰੂ ਦੀ ਬੇਅਦਬੀ ਦੀ ਗੱਲ ਹੈ, ਮਾਫੀਆ ਡਰੱਗ ਨੂੰ ਅਸੀਂ ਮੈਂ ਆਪਣੇ ਹਲਕੇ 'ਚ ਪੂਰਾ ਕੰਟਰੋਲ ਕੀਤਾ ਜੀ, ਸੁਣੋ ਮੈਂ ਗੱਲ ਕਿਹਾ, ਜਿੱਥੇ ਜਿੱਥੇ MLA ਬੈਠੇ, ਰੇਤ ਮਾਫੀਆ, ਮਾਈਨਿੰਗ ਮਾਫੀਆ, ਮੇਰੇ ਡਰੱਗ ਮਾਫੀਆ, ਕੋਈ ਮੈਂ ਆਪਣੇ ਕੁਟੁੰਬ ਹਲਕੇ ਦੇ ਵਿੱਚ ਜੰਮਣ ਨਹੀਂ ਦਿੱਤਾ, ਨਾ ਮੈਂ ਗੰਦ ਖਾਂਦਾ ਜੀ, ਅਤੇ ਨਾ ਮੈਂ ਕਿਸੇ ਨੂੰ ਖਾਣ ਦਿੰਦਾ,
हाँ जी बिल्कुल, मैं सुना हुआ तो बारे जी। हाँ गिलजिया साहब अपने को क्वेश्चन हैगे होर, अपने एक छोटी जी ब्रेक लिए रुकना पड़ा, लास्ट ब्रेक है जी, तो तुसी इदा ही हाँ बने जी रहे हो फोन लाइन ते जी। दर्शकों ने गिलजिया साहब साडे नाल बने हुए, अपन रुकना पै रहा एक छोटी जी ब्रेक के लिए, इदा ही बने रहे हो जस पंजाबी ते। स्वागत जी तुहाडा सारयां दा फेयर प्रोग्राम ओपन प्लेटफॉर्म जस पंजाबी ते। दर्शकों अपने नाल जुड़े हुए ने हलका उर्मल टांडा तो MLA सरदार संगत सिंह गिलजिया। गिलजिया साहब अपने नाल एक एक दो कालर जुड़े, उन्हां दा क्वेश्चन लैके तो आपां फिर जुड़ते हैं जी, एक मिनट होल्ड रखियो। हाँ जी जी बाजवा साहब बहुत स्वागत है जी तुहाडा सारी, प्रोग्राम। हाँ जी सत श्री अकाल जी, गुरलाल जी सत श्री अकाल बाजवा साहब, और सत श्री अकाल सरदार संगत सिंह गिलजिया। हाँ जी हाँ जी, वो फोन मेरा, हाँ जी मेरा सवाल यह है कि अज शाम नूं CNN ते न्यूज आ रही थी एंडरसन कूपर दे रहे थी, ते इंडिया का कोरोना का जरा कहर है वो दिखा रहे थे जी। इतों तक सी के मेरे अडल्ट बच्चे भी नाल देख रहे थे, और वो भी एक्चुअली एक तो उन्होंने जो रो ही रहा से भी इन्ने लोगों को तकलीफ है देख के, ऑक्सीजन है नहीं, और जो रिश्तेदार हैं बच्चे मावा मरते देख रहे हैं, मावा पुत मरदिया देख रहे हैं। मेरा सवाल है इन्होंने अपने संगत सिंह होर जी, ये अगर कल कोई ये चीज हो जिम्मेवार कौन है, ये कोई जी नैतिक पोलिटिकल लोगों की बयानबाजी कर देनी, असी करोने नूं जित लिया, असी ये कर लिया, कोई एहो जिहा उहदे नाल लोग रिलैक्स हो गए, सारे लोग विआह शादियां पार्टियां ते तुर पए, ये तो एक बड़ा वड्डा फेलियर है जी। ये हाले पता नहीं अज तां मरने शुरू होए, पता नहीं ये कित्थे जाके गल मुकनी है जी। क्या क्या एहो जिहे टाइम ते प्राइम मिनिस्टर की कोई रिस्पोंसिबिलिटी बनती है जी? पूछ दे सवाल है जी। जी होल्ड रखियो जी, आपां उन्हां नूं सवाल कर दें। हाँ जी गिलजिया साहब, यह डॉक्टर यशपाल सिंह बाजवा जी बड़े ऑनरेबल ने साडे इत्थे शिकागो तो उन्हां दा एक क्वेश्चन है कि जो करोना महामारी फैली हुई है, और अज CNN ते भी एंडरसन कूपर का जिहड़ा प्रोग्राम है उहदे विच भी दिखा रहे सी कि हालात बदतर बनते जाते हैं, उहदे विच कोई नैतिक जिम्मेवारी बनती है आम नागरिक की या प्राइम मिनिस्टर की जिहड़ा उस इस हालात नूं आप दे उत्ते लै सके जी? ਦੇਖੋ ਗੱਲ ਇੱਦਾਂ ਜੀ, ਮੈਂ ਖੁਦ ਆਪ ਪਿਛਲੇ 30 ਮਾਰਚ ਨੂੰ ਹੋ ਗਿਆ ਸੀ ਜੀ, 30 ਮਾਰਚ ਨੂੰ ਹੋ ਗਿਆ ਸੀ। ਗੱਲ ਇਹ ਕਿ ਇਹ ਜਿਹੜੀ ਕਰੋਨਾ ਮਹਾਂਮਾਰੀ ਹੈ, ਵਾਕਈ ਜਿੱਥੇ ਰੱਛ ਹੁੰਦਾ ਜਾਂ ਅਸੀਂ ਜ਼ਿਆਦਾ ਲੋਕਾਂ ਨੂੰ ਮਿਲਦੇ ਹਾਂ ਜਾਂ ਅੰਦਰ ਬੈਠ ਕੇ ਗੱਲ ਕਰਦੇ ਹਾਂ ਜੀ, ਇਹਦੇ ਨਾਲ ਕੰਟਰੋਲ ਜਿਹੜਾ ਨਹੀਂ ਹੋ ਰਿਹਾ, ਰੱਛ ਵਾਲੀ ਜਗ੍ਹਾ ਜਿੱਥੇ ਉੱਥੇ ਜ਼ਿਆਦਾ ਵੱਧ ਰਿਹਾ ਜੀ। ਦੇਖੋ ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਇਹ ਮਹਾਂਮਾਰੀ ਜਿਹੜੀ ਹੈ ਇਹ ਕਾਫੀ ਸਮੇਂ ਬਾਅਦ 100 ਸਾਲ ਬਾਅਦ ਆਈ ਹੈ। ਇਹਦੇ ਵਿੱਚ ਕੁਦਰਤ ਜਦੋਂ ਕੁਦਰਤ ਕਹਿਰ ਹੋਣ ਲੱਗ ਪੈਣਾ ਜ਼ਿਆਦਾ ਜੀ ਧਰਤੀ ਦੇ, ਇਹ ਫਿਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦਾ ਜੀ, ਉਹਦੀ ਬਖਸ਼ਿਸ਼ ਹੁੰਦੀ ਹੈ। ਅਤੇ ਇਹ ਤਾਂ ਆਪਾਂ ਸਾਰੇ ਹੀ ਸੱਚੇ ਪਾਤਸ਼ਾਹ ਦੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਦੀ ਅਰਦਾਸ ਕਰੀਏ ਕਿ ਇਹ ਮਹਾਂਮਾਰੀ ਜਿਹੜੀ ਹੈ ਇਹ ਆਪਣਾ ਦੇਸ਼ ਦੇ ਵਿੱਚੋਂ ਸਾਰੇ ਵਰਲਡ ਦੇ ਵਿੱਚੋਂ ਇਹਦਾ ਖਾਤਮਾ ਹੋਵੇ, ਅਤੇ ਆਪਾਂ ਚੰਗੇ ਸਿਆਣੇ ਬਣ ਕੇ ਚੰਗੇ ਨਾਗਰਿਕ ਬਣ ਕੇ ਦੇਸ਼ ਦੇ ਭਲੇ ਲਈ ਕੰਮ ਕਰੀਏ। ਆਪਣੇ ਦੇਸ਼ ਨੂੰ ਬਚਾਉਣ ਦੀ ਗੱਲ ਹੈ, ਚਾਹੇ ਉਹ ਕੈਨੇਡਾ ਹੋਵੇ, ਅਮੈਰੀਕਾ ਦੇ ਰਹਿਣ ਵਾਲੇ ਅਮੈਰੀਕਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਵੀ ਸਾਡੀ ਵੀ ਇੰਡੀਆ ਵਾਲੇ ਡਿਊਟੀ ਬਣਦੀ ਹੈ ਕਿ ਆਪਾਂ ਜੋ ਅੱਜ ਸਾਡੇ ਦੇਸ਼ 'ਚ ਹੋ ਰਿਹਾ ਜੀ, ਜੋ ਹੋ ਰਿਹਾ, ਇੱਕ ਪਾਸੇ ਇਲੈਕਸ਼ਨ ਹੋ ਰਹੇ ਨੇ, ਦੇਖੋ ਗੱਲ ਸੁਣੋ ਜੀ, ਇੱਕ ਪਾਸੇ 5 ਸਟੇਟਾਂ ਦੇ ਇਲੈਕਸ਼ਨ ਹੋ ਰਹੇ ਨੇ, ਉੱਥੇ ਦੇਸ਼ ਦੇ ਬੜੇ ਵਧੀਆ ਸਿਆਣੇ ਸੂਝਵਾਨ ਜਿਹਨਾਂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਹੈ ਜੀ, ਤੇ ਅਮਿਤ ਸ਼ਾਹ ਵਰਗੇ ਗ੍ਰਹਿ ਮੰਤਰੀ ਜਾ ਕੇ ਵੱਡੀਆਂ ਵੱਡੀਆਂ ਸਟੇਜਾਂ ਦੇ ਭਾਸ਼ਣ ਦੇ ਰਹੇ ਨੇ ਤੇ ਲੋਕਾਂ ਨੂੰ ਕਹਿ ਰਹੇ ਨੇ ਬਚੋ ਜੀ। ਇਹ ਆਪਣੇ ਆਪ ਨੂੰ ਕੰਟਰੋਲ ਕਰਨਾ ਪਏਗਾ ਜੀ, ਪਹਿਲਾਂ ਆਪਾਂ ਠੀਕ ਹੋਈਏ ਤੇ ਫਿਰ ਆਪਾਂ ਦੇਸ਼ ਦੀ ਗੱਲ ਕਰ ਸਕਦੇ ਹਾਂ। ਇਹਦੇ ਵਿੱਚ ਸਾਡੇ ਲੀਡਰਾਂ ਨੇ, ਦੇਸ਼ ਦੇ ਲੀਡਰਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਕਿ ਇਹ ਮਹਾਂਮਾਰੀ ਦੇ ਵਿੱਚ ਵੱਡੀਆਂ ਵੱਡੀਆਂ ਸਟੇਜਾਂ ਲਾਉਣੀਆਂ, ਲੋਕਾਂ ਨੂੰ ਬੁਲਾਉਣਾ, ਲੋਕਾਂ ਕੋਲ ਵੋਟ ਮੰਗਣੀ, ਪਹਿਲੀ ਗੱਲ ਤਾਂ ਸਟੇਟਾਂ ਦੇ ਵਿੱਚ ਮੁੱਖ ਮੰਤਰੀ ਦਾ ਜਿੱਥੇ PM ਦਾ ਜਾਣ ਦਾ ਫਰਜ਼ ਹੀ ਨਹੀਂ ਮੰਨਦਾ, ਐਡੀਆਂ ਵੱਡੀਆਂ ਸਟੇਜਾਂ ਲਾਉਣੀਆਂ, ਬੰਗਾਲ ਦੇ ਵਿੱਚ ਜਾ ਕੇ ਮਮਤਾ ਜੀ ਦੇ ਖਿਲਾਫ ਜੇ ਵੋ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ, ਮੈਂ ਤੁਹਾਨੂੰ ਕੀ ਕਰਾਂ, ਨੋਟਬੰਦੀ ਕਰਤੀ, ਦੇਖੋ ਦੇਸ਼ ਨੂੰ ਮਾਰ ਕੇ ਰੱਖਤਾ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਰੋਨਾ ਮਹਾਂਮਾਰੀ ਦੇ ਵਿੱਚ ਵੀ ਇਹ ਇਹਨਾਂ ਨੂੰ ਪਤਾ ਨਹੀਂ ਸੀ ਲੱਗਾ
एक साल सवा साल हो गया कोरोना आए नू, इन्हां ने हेल्थ सिस्टम नू ठीक नहीं किया जी, ये कर ही नहीं सके। अज ऑक्सीजन की कमी है, ऑक्सीजन के नाल साडी घाट करके साडे लोग मरते जा रहे हैं पूरे वर्ल्ड दे, साडे देश दे विच ऑक्सीजन की कमी है जी। अज तक परमात्मा ने देश के प्रधानमंत्री को ठीक है जी। आप दूसरा क्वेश्चन लेने हैं जी गिलजिया साहब। हाँ जी बाजवा साहब दूसरा क्वेश्चन। हाँ जी दूजा है जी, जिवें अपने हुण सिट दा ते कुंवर प्रताप दा जिहड़ा बड़ा रौला पिया लोकां च, अपना कांग्रेस दे वी उल्ट लोकां दी फीलिंग है जी, कुछ इन्हां दे इंटरनल पार्टी च। मेरा सवाल यह है कि हर एक चीज वाकई वोटां ते ते आके मुकदी है, हुण सवा चार साल जे कुछ नहीं कर सके तो हुण सामने पासे दो चीजां पईआं हुण जी। एक बने का बहुत सारा ब्लाक वोटा का पिया हो, एक बने ये हो अपने गुरु ग्रंथ साहब की बेअदबी हुई है और इंसाफ देना है। तो आज भी जी इन्ही एडमिनिस्ट्रेशन है वो वोटा वाल जाएगी कि उन्होंने लोगों को जी सजा देगी जी। जी पूछते हैं जी बाजवा साहब, होर कोई क्वेश्चन है थोड़ा? नहीं जी बस, थैंक यू जी। थैंक यू बाजवा साहब, तुम बहुत वधिया क्वेश्चन किया। गिलजिया साहब मेरी आवाज आ रही है जी? ओहो बाजवा साहब ने एक क्वेश्चन किया है कि एक तो लीडरशिप के जो मेरा आपका भी क्वेश्चन है कि आप सीधी गल करते हैं नवजोत सिंह सिद्धू तो कैप्टन अमरिंदर सिंह थोड़ा टकरा कला उन्हों का नहीं, होर भी पिछ कुछ माड़े मोटे मनमुटाव होर भी होंगे हैं। एक वो है वो कदों तक ठीक होगी, दूसरा वो कहें कि सामने इलैक्शन आ रहा है बहुत ही वड्डा ब्लाक तुहाडा वोटां दा सामने खड़ा, तुसीं उहनूं राजी करोगे कि तुसीं सिर्फ तो सिर्फ एक पार्टी विशेष बंदे विशेष नूं बचाउण दी कोशिश करोगे तो इलैक्शन हार दी? AICC दे साडे मैडम सोनिया गांधी जी जी साडी पार्टी दे प्रधान जी ने, ते साडी ते उहनां नाल गई होई बेनती है, मैं ते इहो बेनती करना पार्टी हाईकमांड दे अगे ये गल के इन्हों बुला के बैठ के इन्हों की सैटिंग की जाए, जिते जिते बंदा सैट हो सकता है उन्होंने करना चाहिए, बिल्कुल करना चाहिए, ये सारी लड़ाई मुक सकती है जी। जी जी बदल नहीं देना चाहिए, इन प्लेटफॉर्म में इकट्ठा करके निबेड़नी चाहिए गल जी। जी मेरी जी जी दिलजीत साहब बहुत घट रह गया इलेक्शन का। गिलजी साहब दूसरा मैं गल तुहानू कर रहा कि लास्ट क्वेश्चन है, उस तो बाद तुसी कोई NRIs नू सुनेहा देना जरूर दिओ। मेरा यह कि कैप्टन साहब ने भी कहा सीगा कि असी लक भन दांगे, असी लक भन दांगे इहदा ड्रग माफिया का किस कुछ हद तक कंट्रोल भी होया, पर जो तक आपां गल करदे हां जिहड़े सिट दे मुखी सी हरप्रीत सिंह सिद्धू उन्हां नू क्यों हटाया गया ते उन्हां दी जिहड़ी रिपोर्ट सी उन्हां नू अपने लोकां मोहरे क्यों नहीं रूबरू किया गया? मैं तुहानू इहो दस्सिया गल कि साडे जिहड़ा हरप्रीत सिंह सी सिद्धू सी जिहड़ी सिट बनी सी उहदे मुखिया सन जी, बहुत समा उहनां नू थोड़ा मिलिया, उहनां ने अपने समें दे विच बहुत खिच पा के रखी। गल इह कि मेरा वीर कि ड्रग लिजांदी किहने तुहानू सारा पता है कि ड्रग दा वाली वारस कौन सी, पंजाब च कौन लै के आया, साडे पिछली सरकार दे समें दे होया। मैं किसी का नाज कह लै भी दिना पर यह सारा पिछले समय जो होया, असी उन्हों रोकने वास्ते साड़िया पूरी कोशिशा ने, वैसे हर हल्के हर MLA जो जिम्मेवार है, कली सरकार नहीं जिम्मेवार, यदा MLA भी जिम्मेवार है। देखो मेरे हल्के जे कोई माफिया जमदा जा ड्रग जमदी वह जिम्मेवार मैं वहां जी, एक कल चीफ मिनिस्टर के वास्ती गल नहीं, ये सारे की ड्यूटी बनती है कि आप तकड़े हो के साड़ी पुलिस ने साडे कोल असी उहदी सहायता लै के जिहड़े बंदे दो नंबर का काम करते हैं जां माफिया है उत्ते साडा फर्ज बनता कंट्रोल करना, ये साडी ड्यूटी बनती है ना। उहदे चीफ मिनिस्टर भी जिम्मेवार, पर चीफ मिनिस्टर ने यह सहुं खाधी सी कि मैं तो लक तोड़ देंगा जी। हुण कई कई गुरु ग्रंथ साहब जी क्यों खाधी, चलो नहीं सी खानी चाहिए, मैं मन गया गल नहीं सी खानी चाहिए, पर उहने माड़ी गल नहीं कही कि मैं गुरु ग्रंथ साहब की सहुं खा के कहना कि मैं इहदा 4 हफ्ते लक तोड़ देंगा। टुटा लक बिल्कुल टुटा, 100% टुटिया जी, शुरू कर रहा कि खास करके जिथो तुसी बिलोंग करते हो दुआबा बेल्ट दे विच पानी बहुत थले जा रहा है,
ਵਰਖਸ਼ਾਂ ਦੀ ਜਿਹੜੀ ਕਟਾਈ ਹੋ ਰਹੀ ਆ, ਪਰਿਆਵਰਣ ਬਹੁਤ ਖਰਾਬ ਹੋ ਰਿਹਾ ਆ, ਆਉਣ ਵਾਲੀਆਂ ਜਿਹੜੀਆਂ ਨਸਲਾਂ ਆ ਉਹਨਾਂ ਨੂੰ ਭੁਗਤਣਾ ਪਏਗਾ। ਤੁਸੀਂ ਕੀ ਕਰ ਰਹੇ ਹੋ ਕਿ ਉਹ ਚੀਜ਼ ਨੂੰ ਰੋਕਿਆ ਜਾਵੇ? ਤੁਸੀਂ ਰੁੱਖ ਲਗਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਰੁੱਖ ਨਾ ਕੱਟੇ ਜਾਣ ਕਰ ਰਹੇ ਹੋ, ਅਤੇ ਜਿਹੜਾ NGT ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹਨਾਂ ਦੀਆਂ ਗਾਈਡਲਾਈਨਸ ਫਾਲੋ ਕਰਕੇ ਘੱਟ ਪਾਣੀ ਕੱਢ ਕੇ ਕੋਈ ਉਸ ਤਰ੍ਹਾਂ ਦੀਆਂ ਫਸਲਾਂ ਅੱਗੇ ਲਿਆਉਣ ਦੀ ਗੱਲ ਕਰ ਰਹੇ ਹੋ? ਦੇਖੋ ਜੀ, ਗੱਲ ਇਹ ਹੈ ਕਿ ਇਹ ਵਾਕਈ ਬਹੁਤ ਵੱਡੀ ਸਮੱਸਿਆ ਜੀ ਸਾਡੇ ਪੰਜਾਬ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ਼ ਨਹੀਂ ਕਰਨਗੀਆਂ ਜੀ। ਗੱਲ ਇਹ ਕਿ ਜਿਹੜੀ ਬੈਲਟ ਦੇ ਵਿੱਚ, ਦੇਖੋ ਗੱਲ ਇੱਦਾਂ ਹੈ ਕਿ ਜਿਹੜੀਆਂ ਬੈਲਟਾਂ ਦੇ ਵਿੱਚ ਝੋਨਾ ਹੁੰਦਾ ਜੀ, ਜਿਹੜੀ ਬੈਲਟ ਦੇ ਵਿੱਚ ਪੈਡੀ ਹੁੰਦੀ ਜਿਹਨੂੰ ਆਪਾਂ ਚਾਵਲ ਕਹਿੰਦੇ ਹਾਂ ਜੀ, ਉੱਥੇ ਕੋਈ ਫਸਲ ਹੋਰ ਨਹੀਂ ਹੋ ਸਕਦੀ, ਉੱਥੇ ਉਹ ਹੋ ਨਹੀਂ ਸਕਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਕੋਈ ਹੱਲ ਲੱਭਿਆ ਜਾਵੇ ਜੀ, ਪਰ ਮਿਲ ਨਹੀਂ ਰਿਹਾ ਹੱਲ। ਜਿੱਥੇ ਝੋਨਾ ਹੁੰਦਾ ਉੱਥੇ ਝੋਨਾ ਹੀ ਹੁੰਦਾ ਜੀ। ਗੱਲ ਕਿ ਸਾਡੀਆਂ ਥੋੜ੍ਹੀਆਂ ਹੈ ਨੇ, ਨਗਹਿਲੀਆਂ ਹੈਗੀਆਂ ਨੇ, ਮੰਨਦੇ ਹਾਂ ਅਸੀਂ ਗੱਲ। ਇਹਦੇ 'ਤੇ ਆਪਾਂ ਵੇਖੋ, ਅੱਗੇ ਝੋਨਾ ਲੱਗਦਾ ਸੀ ਬੜਾ ਐਡਵਾਂਸ ਸੀ, 1 ਜੂਨ ਨੂੰ ਲੱਗ ਜਾਂਦਾ ਸੀ ਜੀ। ਅਸੀਂ 15 ਜੂਨ ਕੀਤੀ, 15 ਜੂਨ ਡੇਟ ਕੀਤੀ ਕਿ ਪਾਣੀ ਘੱਟ ਨਿਕਲੇ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟ ਤੋਂ ਘੱਟ ਝੋਨੇ ਦੀ ਪੈਦਾਵਾਰ ਹੋਵੇ, ਘੱਟ ਤੋਂ ਘੱਟ ਪਾਣੀ ਲੱਗੇ ਅਤੇ ਪਾਣੀ ਬਚੇ ਜੀ। ਅਸੀਂ ਲੋਕਾਂ ਨੂੰ ਦੱਸ ਰਹੇ ਹਾਂ, ਅਸੀਂ ਮੈਂ ਆਪਣੇ ਹਲਕੇ 'ਚ ਵੇਖੋ ਜੀ, ਜਾ ਕੇ ਮੇਰਾ ਹਲਕਾ ਆ ਕੇ ਤੁਸੀਂ ਦੇਖੋ ਕਿਤੇ, ਮੈਂ ਕਿੰਨਾ ਦਰਖਤ ਲਾਇਆ ਜੀ ਸੜਕਾਂ ਦੇ ਆਲੇ ਦੁਆਲੇ ਜੀ। ਬਹੁਤ ਮੇਰੇ ਮੁੰਡਿਆਂ ਨੇ, ਜਿਹੜੇ ਮੇਰੇ ਮੁੰਡੇ ਨੇ ਨਾ ਇੱਥੇ, ਜਿਹੜੇ ਸਮਾਜ ਸੇਵੀ ਮੁੰਡੇ ਆ ਜੀ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਗਰਮੀ ਦੇ ਵਿੱਚ ਲੋਕੀ ਅੰਦਰ ਬੈਠੇ ਹੁੰਦੇ ਨੇ, ਉਹ ਮੁੰਡੇ ਪੌਦਿਆਂ ਨੂੰ ਪਾਣੀ ਲਾ ਲਾਏ ਹੁੰਦੇ ਨੇ ਗਰਮੀ ਦੇ ਵਿੱਚ ਆਪਣੀਆਂ ਕਿੱਟਾਂ ਪਾ ਜੀ। ਇਹ ਹਾਲਾਤ ਨੇ ਜੀ ਜੀ, ਇਹ ਸਾਰਿਆਂ ਦੀ ਡਿਊਟੀ ਬਣਦੀ ਹੈ, ਆਪਾਂ ਦੀ ਸਰਕਾਰ ਵੀ ਇਨਵੋਲਵ ਹੈ, ਅਸੀਂ ਖੁਦ ਲੋਕ ਵੀ ਸ਼ਾਮਲ ਆ। ਮੈਂ ਦੇਖੋ ਸੜਕਾਂ ਦੇ ਕੰਢੇ ਦੇ ਦਰਖਤ ਲਵਾਏ ਆ, ਕਈ ਲੋਕ ਇੱਦਾਂ ਦੇ ਬੇਫੂ ਲੋਕ ਆ ਜਿਹਨਾਂ ਨੇ ਅੱਗ ਲਾ ਤੀ, ਅੱਗ ਲਾ ਕੇ ਬੂਟੇ ਸਾੜਦੇ, ਕੀ ਕਰੀਏ ਦੱਸੋ? ਮਾੜੀ ਗੱਲ ਹੈ, ਮਾੜੀ ਗੱਲ, ਬਹੁਤ ਮਾੜੀ ਗੱਲ ਹੈ ਜੀ। ਅੱਗ ਲਾਉਂਦੇ ਆ ਲੋਕ, ਅੱਗ ਲਾ ਕੇ ਬੂਟੇ ਸਾੜ ਦਿੰਦੇ, ਠੀਕ ਹੈ, ਲਾ ਦੇ, ਕੋਈ ਲੋਕੀ ਪਾਣੀ ਪਾ ਰਹੇ ਨੇ, ਕੋਈ ਲਗਾ ਰਹੇ ਨੇ, ਕੋਈ ਸਾੜਨ ਵਾਲੇ ਵੀ ਹੈਗੇ ਇਹਦੇ ਵਿੱਚ, ਇਹਦਾ ਸਮਾਜ ਵਿਗੜਿਆ ਪਿਆ, ਕੀ ਕਰੀਏ ਜੀ? ਜੀ ਜੀ, ਸਮਾਜ ਨੂੰ ਚੰਗਾ ਸਲਾਹ ਦਿੰਦੇ ਹਾਂ ਕਿ ਭਾਈ ਨਾ ਇਹ ਕੰਮ ਕਰੋ, ਰੁੱਖ ਲਾਓ, ਪਾਣੀ ਨੂੰ ਬਚਾਓ, ਅਤੇ ਆਉਣ ਵਾਲੀ ਜਿਹੜੀ ਸਾਡੀ ਨਸਲ ਹੈ ਉਹਨੂੰ ਬਚਾ ਸਕੀਏ ਆਪਾਂ ਜੀ। ਜੀ ਜੀ, ਗਿਲਜੀਆਂ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਫਿਰ ਦੁਬਾਰਾ ਵੀ ਇਸ ਸਕਾਈਪ ਦੇ ਵੱਲ ਕਨੈਕਟ ਕਰਨ ਦੀ। ਆਪਦਾ ਪੂਰਾ ਖਿਆਲ ਰੱਖਣਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਧੰਨਵਾਦ ਜੀ, ਮੈਨੂੰ ਕਲਿੱਕ ਭੇਜ ਦਿਓ ਜੀ ਆਪਣਾ ਜਸ ਪੰਜਾਬੀ ਵਾਲੇ ਜੀ। ਜ਼ਰੂਰ ਜੀ, ਜ਼ਰੂਰ, ਓਕੇ। ਦਰਸ਼ਕੋ, ਇਹ ਸਨ ਸਰਦਾਰ ਸੰਗਤ ਸਿੰਘ ਗਿੱਲ ਜੀਆਂ। ਕੁਛ ਕਾਰਨਾਂ ਕਰਕੇ ਅਸੀਂ ਇਹਨਾਂ ਨੂੰ, ਟੈਕਨੀਕਲ ਕਾਰਨਾਂ ਕਰਕੇ, ਸਕਾਈਪ ਦੇ ਥਰੂ ਇਹਨਾਂ ਨੂੰ ਵੀਡੀਓ ਕਾਨਫਰੰਸਿੰਗ 'ਚ ਨਹੀਂ ਲਿਆ ਸਕੇ। ਅਸੀਂ ਮਾਫ਼ੀ ਚਾਹੁੰਦੇ, ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਦੁਬਾਰਾ ਕੰਟੈਕਟ ਕਰਕੇ ਫਿਰ ਲਿਆਉਣ ਦੀ। ਅਤੇ ਅੱਜ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਖਬਰਾਂ ਹੋਰ ਵੀ ਸੀ। ਆਪਣਾ ਪੂਰਾ ਖਿਆਲ ਰੱਖਿਓ, ਅਗਲੇ ਹਫ਼ਤੇ ਮਿਲਦੇ ਹਾਂ ਨਵੀਆਂ ਸ਼ਖਸੀਅਤਾਂ ਨਾਲ, ਨਵੇਂ ਬੰਦਿਆਂ ਨਾਲ, ਨਵੀਆਂ ਖਬਰਾਂ ਨਾਲ। ਆਪਣਾ ਪੂਰਾ ਖਿਆਲ ਰੱਖਿਓ। ਮੈਨੂੰ ਗੁਲਾਨੀ ਦਿਓ ਇਜਾਜ਼ਤ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਅਤੇ ਸ਼ਬਾ ਖੈਰ।